आरएस इंस्ट्रक्टर्स अज आप गल करांगे रिवीजन दी। आईटीआई गैलोड बारे तुसी जानते हो कि जो साडे कोल बहुत बड़ी इंडस्ट्रियल हब है ते उत्थे साडी जिहड़ी हैगी आईटीआई बहुत विशाल जिहड़ा हैगा अगा कैंपस हैगा उत्थे साडे कोल जिहड़े हैगे ने स्टूडेंट्स लगभग सारियां ट्रेडां चल रहियां ने ते इक तुहाडे सब दे सहयोग दे नाल अपना जिहड़ा हैगा गा वर्चुअल जॉब फेयर चल रहा हैगा। जो कोई बच्चा किसी का रह गया हो बच्चा सुनता हो बच्चा जो कोई जॉब करनी चाहता हो जो दिते हुए लिंक ने इन्हों उ अपना रजिस्टर्ड होके बच्चा वह जॉब लिए अपलाई कर सकता है। तो अज दोस्तों आप रिविजन करांगे गल करांगे कंप्रेसर की क्योंकि लगभग जो सिलेबस अपना कवर हो चुका हैगा तो हम आप रिविजन के सब तो पहला जो अब कवर कर जा रहे हैं कंप्रैसर बारे जाणांगे। कंप्रैसर की होंगे तो किनिया किस्म होंगे कंप्रैसर की है जिवें तुसीं सारे जानते हो कि मकैनिकल रेफ्रिजरेशन सिस्टम का हार्ट है एक दिल की तरह काम करता है। ये की करता है लो प्रैसर ते लो टैंपरेचर के वेपर नूं सक करके अगे हाई टैंपरेचर ते हाई जो टैंपरेचर ते हाई प्रैशर के वेपर जो है उन्होंने कंप्रैस करता मतलब एक पास सक करके दूए पास कंप्रैस करन दा ये कम करता ताकि अपने जो सिस्टम रेफ्रिजरेशन सिस्टम दे विच अपनी जी है गैस जो रेफ्रिजरेंट हैगा वो सारे सारे पार्ट विच मूव हो सके। जिवें तुसीं सामने तस्वीर ते देख रहे हो कंप्रैसर जिहड़ा हैगा हार्ट की तरह काम करता एक मकैनिकल रेफ्रिजरेशन सिस्टम दे विच जिथे ये लिखा हुआ कंप्रैसर है कंप्रैसर तो जिहड़ा हाई टैंपरेचर हाई प्रैशर के वेपर जिहड़े हैगे ने कंडेंसर की तरफ बहिंदे ने जदों ये कंप्रैस करता हैगा कंप्रैसर उस कंप्रैसर तो बाद कंडेंसर विच जिहड़ा अपना रेफ्रिजरेंट चला जांदा हैगा उत्थे जाके गैस कंडेंस हुंदी है ते बाहर एटमोसफेयर नूं ये जिहड़ी हैगी अपनी गर्मी दिंदा हैगा गर्म हवा बाहर निकल जांदी हैगी है ते उस तों बाद ये लिक्विड लाइन दे थ्रू रेफ्रिजरेंट जिहड़ा अपना ड्रायर दे थ्रू हुंदा होया मीटरिंग डिवाइस पहुंचता जिन्होंने आप एक्सपेंशन वाल्व एक्सपेंशन डिवाइस भी कहते हैं एक्सपेंशन डिवाइस तो यह जी है एक्सपेंशन होने तो तुरंत बाद एवेपोरेटर रेफ्रिजरेंट अपना एंटर करता है उतों यह आस पास की गर्मी लैके अपनी गैस जी रेफ्रिजरेंट स्टेट चेंज होकर लिक्विड तो वेपर बदल के फिर लो प्रैशर से लो टैंपरेचर के वेपर जोड़े है दोबारा यह कंप्रैसर सक्शन लाइन के थ्रू ये पहुंच जाते हैं। ये पूरे का पूरा प्रोसैस जो चलेगा तद ही अपनी जी है रेफ्रिजरेशन जी है ਉਹ ਵਿਧੀ ਜਿਹੜੀ ਹੈਗੀ ਆ ਉਹ ਆਪਣੀ ਚਾਲੂ ਹੋਏਗੀ ਠੰਡਾ ਤਦ ਹੀ ਕੂਲ ਹੋਏਗਾ ਅਦਰਵਾਇਜ਼ ਨਹੀਂ ਹੋਏਗਾ। ਇਹਦੇ ਵਿੱਚੋਂ ਆਪਾਂ ਗੱਲ ਕਰਦੇ ਹਾਂ ਅੱਜ ਆਪਾਂ ਮੇਨ ਪਾਰਟ ਜਿਹੜਾ ਹੈਗਾ ਇਹਦਾ ਹਾਰਟ ਕੰਪਰੈਸਰ ਦੇ ਬਾਰੇ ਮੇਨ ਤੌਰ ਤੇ ਜਿਹੜੇ ਕੰਪਰੈਸਰ ਹੈਗੇ ਨੇ ਪੰਜ ਤਰ੍ਹਾਂ ਦੇ ਗਿਣੇ ਜਾਂਦੇ ਨੇ ਸਭ ਤੋਂ ਪਹਿਲਾਂ ਰੈਸੀਪ੍ਰੋਕੇਟਿੰਗ ਕੰਪਰੈਸਰ ਰੋਟਰੀ ਕੰਪਰੈਸਰ ਸਕਰੂ ਟਾਈਪ ਕੰਪਰੈਸਰ ਸੈਂਟਰੀਫਿਊਗਲ ਕੰਪਰੈਸਰ ਸਕਰੋਲ ਟਾਈਪ ਕੰਪਰੈਸਰ। सब तो पहला बारी आउंदी है रेसीप्रोकेटिंग कंप्रैसर की। रेसीप्रोकेटिंग कंप्रैसर वह कंप्रैसर है जिहड़ा कि रेसीप्रोकेटिंग मोशन द्वारा जां जो पैस्टन उहदा अगे पिछे मूव हुंदा हैगा जां अपवर्ड जां डाउनवर्ड हुंदा हैगा तां उहदे नाल उह इक पासों सक करके अगे उह कंप्रैस करदा गैस नूं। तो रेसीप्रोकेटिंग मोशन द्वारा जो कंप्रैसर गैस नूं कंप्रैस करदा है उस नूं आपां रेसीप्रोकेटिंग कंप्रैसर कहिंदे। हाँ जी तस्वीर में तुम देखते हो जो क्रैंकशाफ्ट जो चक्कर जो घुमाती हैगी कनैक्टिंग रॉड के थ्रू पैस्टन जो पैस्टन नीचे जाता है तो इनटेक वाल्व जिन्होंने आप सक्शन वाल्व भी कह दें सक्शन वाल्व जी है रेफ्रीजेंट जी है पैस्टन ब्लॉक के एंटर कर दी है। तस्वीर के देख रहे हो जो पैस्टन नीचे जाएगा तो जो सक्शन जो वाल्व हैगा वह ओपन होएगा तो बाद जी है गैस सक्शन लाइन के थ्रू जी है एंटर करेगी पैस्टन ब्लॉक के बीच। उस तो बाद जो उपर जाएगा जो अपवर्ड जाएगा पैस्टन घूमेगा तो जो है सक्शन वाल्व जो होगा बंद हो जाएगा तो डिस्चार्ज वाल्व के थ्रू जो हाई प्रैशर हाई टैंपरेचर का रेफ्रिजरेंट है वह बाहर जाना शुरू हो जाएगा भाव वह डिस्चार्ज लाइन के थ्रू वह अगे चला जाएगा। तुसीं वर्किंग प्रिंसीपल जो समझ गए हो कि जो क्रैंकशाफ्ट घूमती हैगी है जो अपने रोटरी मोशन तो वह बदलती हैगी है रेसीप्रोकेटिंग मोशन कनैक्टिंग रॉड के द्वारा जो पैस्टन जुड़िया होंगे जो अगे पिछे चलता है तो वह गैस न सक करके नाल दी नाल वह कंप्रैस करता है। इस चित्र राही आप समझ की कोशिश करा कि रेसीप्रोकेटिंग कंप्रैसर जो है वह गैस न किवें कंप्रैस करता है। सक्शन लाइन तो जो नीले कलर की हैगी है ये गैस एंटर करती हैगी जो पैस्टन है नीचे चला गया
ਤੇ ਇਹਦਾ ਵਾਲਵ ਜਿਹੜਾ ਹੈਗਾ, ਸਕਸ਼ਨ ਵਾਲਵ ਜਿਹੜਾ ਹੈਗਾ ਉਹ ਓਪਨ ਹੋ ਗਿਆ। ਉਸ ਦੇ ਬਾਅਦ ਜਿਹੜਾ ਪੂਰੇ ਦਾ ਪੂਰਾ ਜਿਹੜਾ ਪਿਸਟਨ ਹੈਗਾ ਨੀਚੇ ਚਲਾ ਜਾਏਗਾ ਉਹ, ਠੀਕ ਹੈ, ਤੇ ਪੂਰੇ ਦਾ ਪੂਰਾ ਬਲੋਕ ਉਹ ਭਰ ਜਾਏਗਾ। ਤਾਂ ਜਦੋਂ ਉਹ ਅਪਵਰਡ ਜਾਏਗਾ ਤਾਂ ਗੈਸ ਨੂੰ ਕੰਪਰੈਸ ਕਰੇਗਾ ਰੈਡ ਸਾਈਕਲ ਦੇ ਥਰੂ, ਤੇ ਦੂਸਰਾ ਜਿਹੜਾ ਆਪਣਾ ਡਿਸਚਾਰਜ ਜਿਹੜਾ ਵਾਲਵ ਹੈਗਾ ਉਹ ਖੁੱਲ ਜਾਏਗਾ, ਤੇ ਚਾਰਜ ਲੈਣ ਦੇ ਥਰੂ ਜਿਹੜੇ ਹੈਗਾ ਰੈਫਰੀਜਰੈਂਟ ਕੰਪਰੈਸ ਹੋ ਕੇ ਉਹ ਅੱਗੇ ਕੰਡੈਂਸਰ ਦੀ ਤਰਫ ਚਲਾ ਜਾਏਗਾ। ਇਸ ਨੂੰ ਦੁਬਾਰਾ ਵੀ ਸਮਝਦੇ ਹਾਂ, ਜੋ ਕੰਪਰੈਸਰ ਨੀਚੇ ਜਾਏਗਾ ਸਕਸ਼ਨ ਲਾਈਨ ਖਿੱਚੇਗਾ, ਪੈਸਟਨ ਜੋ ਡਾਊਨ ਵਰਡ ਮੂਵ ਹੋ ਰਿਹਾ ਹੈਗਾ ਤਾਂ ਸੱਕ ਕਰੇਗਾ ਗੈਸ ਨੂੰ, ਰੈਫਰੀਜਰੈਂਟ ਅੰਦਰ ਜਾਏਗੀ ਪੈਸਟਨ ਦੇ ਵਿੱਚ, ਤੇ ਪੂਰਾ ਬਲੋਕ ਪੂਰੀ ਲਾਈਨ ਤੋਂ ਬਾਅਦ ਜਿਹੜੀ ਰੈਫਰੀਜਰੈਂਟ ਹੈਗੀ ਆ ਤਾਂ ਉਹ ਦੂਸਰੀ ਸਾਈਡ ਉਹ ਗੈਸ ਨੂੰ ਉਹ ਕੰਪਰੈਸ ਕਰ ਦੇਗਾ। ਤਾਂ ਇਸੇ ਤਰ੍ਹਾਂ ਇਹ ਜਿਹੜਾ ਹੈਗਾ ਬਾਰ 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 ਜਿਹੜਾ ਹੈਗਾ ਗਾ ਸਕਸ਼ਨ ਡਿਸਚਾਰਜ ਜਿਹੜੀ ਹੈਗੀ ਆ ਨਾਲ ਦੀ ਨਾਲ ਚੱਲਦੀ ਰਹਿੰਦੀ ਹੈ। ਹੁਣ ਗੱਲ ਕਰਾਂਗੇ ਆਪਾਂ ਰੈਸੀਪ੍ਰੋਕੇਟਿੰਗ ਕੰਪਰੈਸਰ ਕਿੰਨੀ ਤਰ੍ਹਾਂ ਦੇ ਹੁੰਦੇ ਆ। ਰੈਸੀਪ੍ਰੋਕੇਟਿੰਗ ਇੱਕ ਓਪਨ ਟਾਈਪ, ਸੈਮੀ ਸੀਲਡ ਤੇ ਹਰਮੈਟਿਕਲੀ ਸੀਲਡ। ਓਪਨ ਟਾਈਪ ਦੇ ਵਿੱਚ ਜਿਹੜਾ ਕੰਪਰੈਸਰ ਹੈਗਾ ਜਿਵੇਂ ਤੁਸੀਂ ਚਿੱਤਰ ਵਿੱਚ ਦੇਖ ਰਹੇ ਹੋ, ਇਹਦੇ ਵਿੱਚ ਕੀ ਹੈਗਾ ਕਿ ਜੋ ਕੰਪਰੈਸਰ ਹੈ ਕੰਪਰੈਸਰ ਨੂੰ ਕਿਸੇ ਪ੍ਰਾਈਮ ਮੂਵਰ ਦੁਆਰਾ ਜਾਂ ਮੋਟਰ ਦੁਆਰਾ ਉਹਨੂੰ ਚਲਾਇਆ ਜਾਂਦਾ ਹੈ। ਇਹਦੇ ਵਿੱਚ ਜਿਹੜਾ ਹੈਗਾ ਓਪਨ ਟਾਈਪ ਦੇ ਵਿੱਚ ਉਹਦੀ ਮੋਟਰ ਜਿਹੜੀ ਹੈਗੀ ਉਹਨੂੰ ਘੁਮਾਉਣ ਲਈ ਜੋ ਵਰਤੀ ਜਾਂਦੀ ਆ ਉਹ ਅਲੱਗ ਤੋਂ ਬਾਹਰ ਹੁੰਦੀ ਹੈ। ਤਾਂ ਓਪਨ ਟਾਈਪ ਕੰਪਰੈਸਰ ਜਿਹੜਾ ਇਸ ਤਰ੍ਹਾਂ ਤੁਸੀਂ ਉਹ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜੇ ਤੁਸੀਂ ਪਾਰਟਸ ਦੇਖ ਸਕਦੇ ਹੋ ਸਾਰੇ ਇਹਦੇ ਵਿੱਚ ਆਪਾਂ ਨੇ ਮੈਂਸ਼ਨ ਕੀਤੇ ਹੋਏ ਨੇ। ਪੁਲੀ ਹੈਗੀ ਹੈ ਜਿਹਨੂੰ ਪਾਈਪ ਦੁਆਰਾ ਘੁਮਾਇਆ ਜਾਂਦਾ ਹੈਗਾ, ਓਇਲ ਟਰਨ ਪੋਰਟ ਹੈਗਾ ਡਿਸਚਾਰਜ, ਅਤੇ ਆਪਣਾ ਸਕਸ਼ਨ ਵਾਲਵ ਜਿਹੜੇ ਹੈਗੇ ਨੇ ਉਹ, ਇਹ ਸਾਰਾ ਕੰਪਰੈਸਰ ਜਿਹੜਾ ਹੈਗਾ ਕਿਸੇ ਮੋਟਰ ਦੁਆਰਾ ਜਾਂ ਕਿਸੇ ਹੋਰ ਸਾਧਨ ਦੁਆਰਾ ਪ੍ਰਾਈਮ ਮੂਵਰ ਦੁਆਰਾ ਇਹਨੂੰ ਉਹ ਘੁਮਾਇਆ ਜਾਂਦਾ, ਓਪਰੇਟ ਕੀਤਾ ਜਾਂਦਾ ਹੈਗਾ। ਸੈਮੀ ਹਰਮੈਟਿਕ ਕੰਪਰੈਸਰ ਦੇ ਵਿੱਚ ਕੀ ਹੁੰਦਾ ਹੈਗਾ, ਜਿਹੜਾ ਦੂਸਰੀ ਕਿਸਮ ਦਾ ਰੈਸੀਪ੍ਰੋਕੇਟਿੰਗ ਕੰਪਰੈਸਰ ਹੈ, ਇਹਦੇ ਵਿੱਚ ਕੀ ਹੈਗਾ ਜਿਹੜਾ ਕੰਪਰੈਸਰ ਹੈਗਾ ਉਹ ਅਲੱਗ ਕੇਸ ਵਿੱਚ ਤੇ ਜਿਹੜੀ ਮੋਟਰ ਹੈਗੀ ਆ ਅਲੱਗ ਕੇਸ ਵਿੱਚ ਹੁੰਦੇ ਨੇ, ਪਰ ਫਿੱਟ ਇੱਕ ਦੂਸਰੇ ਦੇ ਨਾਲ ਹੁੰਦੇ ਨੇ। ਇਹਦੇ ਵਿੱਚ ਕੀ ਆ ਕੰਪਰੈਸਰ ਜਿਹੜਾ ਹੈਗਾ ਗਾ ਇੱਕ ਕੇਸ ਦੇ ਵਿੱਚ ਹੈਗਾ ਤੇ ਜਿਹੜੀ ਹੈਗਾ ਤੇ ਮੋਟਰ ਜਿਹੜੀ ਹੈਗੀ ਆ ਉਹ ਦੂਸਰੇ ਕੇਸ ਵਿੱਚ ਹੈ। ਇਹਦੇ ਵਿੱਚ ਦੇਖ ਸਕਦੇ ਹੋ ਇੱਧਰ ਕੰਪਰੈਸਰ ਹੈਗਾ, ਇਹਦੇ ਵਿੱਚ ਮੋਟਰ ਹੈ, ਪਰ ਇਹਨਾਂ ਦੀ ਜਿਹੜੀ ਹਾਊਸਿੰਗ ਹੈਗੀ ਜਿਹੜਾ ਕੇਸ ਹੈਗਾ ਉਹ ਇੱਕ ਹੀ ਹੈਗਾ। ਇਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਸੀਲਡ ਕੰਪਰੈਸਰ ਗੱਲ ਕਰਦੇ ਹਾਂ ਜਾਂ ਹਰਮੈਟਿਕਲੀ ਸੀਲਡ ਜਿਹਨੂੰ ਆਪਾਂ ਬੋਲਦੇ ਹਾਂ, ਇਹਦੇ ਵਿੱਚ ਕੀ ਹੁੰਦਾ ਗਾ ਮੋਟਰ ਤੇ ਕੰਪਰੈਸਰ ਇੱਕੋ ਹੀ ਡੋਮ ਦੇ ਵਿੱਚ ਫਿੱਟ ਕੀਤਾ ਹੁੰਦਾ ਹੈ। ਤਾਂ ਉਹ ਇੱਕੋ ਹੀ ਡੋਮ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਕਰਦਾ, ਸੀਲਡ ਕੀਤਾ ਹੁੰਦਾ ਹੈ। ਤਾਂ ਮੋਸਟਲੀ ਜਿਹੜਾ ਹੈਗਾ ਗਾ ਵਾਈਡਲੀ ਜਿਹੜਾ ਅੱਜ ਕੱਲ੍ਹ ਜਿਹੜੇ ਚੱਲਦੇ ਹੈਗੇ ਨੇ ਸੀਲਡ ਕੰਪਰੈਸਰ ਜਿਹੜੇ ਚੱਲਦੇ ਨੇ, ਜਿਹਦੇ ਵਿੱਚ ਕੰਪਰੈਸਰ ਤੇ ਮੋਟਰ ਜਿਹੜੀ ਹੈਗੀ ਆ ਇੱਕੋ ਹੀ ਡੋਮ ਦੇ ਵਿੱਚ ਜਿਹੜੇ ਹੁੰਦੀ ਹੈਗੀ ਆ ਉਹ ਫਿੱਟ ਕੀਤੀ ਹੁੰਦੀ ਹੈਗੀ ਹੈ, ਚੱਲਦਾ ਉੱਕਣੀ ਆ ਰੈਸੀਪ੍ਰੋਕੇਟਿੰਗ ਮੋਸ਼ਨ। ਹੁਣ ਗੱਲ ਕਰੀਏ ਆਪਾਂ ਇਹਨਾਂ ਦੇ ਐਡਵਾਂਟੇਜਿਸ ਦੀ। ਜਿਹੜੇ ਹਰਮੈਟਿਕਲੀ ਸੀਲਡ ਕੰਪਰੈਸਰ ਹੈਗੇ ਨੇ ਉਹ ਈਜ਼ੀਲੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਆਪਾਂ ਲਿਜਾ ਸਕਦੇ ਹੈਗੇ ਹਾਂ, ਛੋਟੇ ਵੀ ਹੈਗੇ ਨੇ, ਕੰਮ ਕਰਨ ਦੀ ਇਹਨਾਂ ਦੀ ਸਮਰੱਥਾ ਵੀ ਹੈਗੀ ਆ, ਠੀਕ ਹੈ। ਜਿਹੜਾ ਮਤਲਬ ਇੱਕ ਜਗ੍ਹਾ ਦੂਜੀ ਜਗ੍ਹਾ ਲਿਜਾ ਰਹੇ ਹੋ, ਜਿਹੜੇ ਪਾਰਟਸ ਜਿਹੜੇ ਹੈਗੇ ਨੇ ਬਾਹਰ ਜਿਵੇਂ ਮੋਟਰ ਦਾ ਜਾਂ ਪੁਲੀ ਦਾ ਹੋ ਗਿਆ, ਪੁਲੀ ਦੀ ਅਲਾਈਨਮੈਂਟ ਦਾ ਹੋ ਗਿਆ, ਬਹੁਤ ਸਾਰੇ ਜਿਹੜੇ ਹੈਗੇ ਨੇ ਓਪਨ ਟਾਈਪ ਕੰਪਰੈਸਰ ਤੇ ਜਿਹੜੇ ਆਪਣੇ ਫਾਇਦੇ ਨੇ ਸੀਲਡ ਕੰਪਰੈਸਰ ਦੇ। ਪਰ ਉਸ ਇਹਨੇ ਚੱਲਦੇ ਚੱਲਦੇ ਜਿਹੜੇ ਹੈਗੇ ਡਿਸਐਡਵਾਂਟੇਜ ਵੀ ਹੈਗੀਆਂ ਨੇ, ਜਿਵੇਂ ਥੋੜ੍ਹਾ ਜਿਹਾ ਰਿਪੇਅਰ ਕਰਨਾ ਥੋੜ੍ਹਾ ਔਖਾ ਹੈਗਾ, ਅਤੇ ਇਸ ਤਰ੍ਹਾਂ ਜਿਹੜੀਆਂ ਕਈ ਚੀਜ਼ਾਂ ਆਉਂਦੀਆਂ ਹੈਗੀਆਂ ਨੇ ਕੰਪਰੈਸਰ ਨੂੰ ਜਿਹੜੇ ਹੈਗੇ ਨੁਕਸਾਨ ਆਪਾਂ ਨੂੰ ਜ਼ਿਆਦਾ ਕਈ ਵਾਰੀ ਕਰਦੇ ਨੇ, ਆਪਾਂ ਥੋੜ੍ਹਾ ਟਾਈਮ ਵੀ ਲੈਂਦੇ ਨੇ ਰਿਪੇਅਰ ਕਰਨ ਦੇ ਲਈ, ਇਸ ਤਰ੍ਹਾਂ ਕੁਛ ਇਹਦੇ ਐਡਵਾਂਟੇਜ ਵੀ ਆ। ਪਰ ਇਹਨਾਂ ਐਡਵਾਂਟੇਜ ਦੇ ਚੱਲਦੇ ਹੋਏ ਵੀ ਜਿਹੜੇ ਆਪਣੇ ਸੀਲਡ ਕੰਪਰੈਸਰ ਨੇ ਉਹ ਹਾਊਸ ਹੋਲਡ ਰੈਫਰੀਜਰੇਸ਼ਨ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਇਹ ਚੱਲਦੇ ਹੈਗੇ ਨੇ। ਰੈਸੀਪ੍ਰੋਕੇਟਿੰਗ ਕੰਪਰੈਸਰ ਦੇ ਵਿੱਚ ਅਕੋਰਡਿੰਗ ਟੂ ਸਿਲੰਡਰ ਜੇ ਗੱਲ ਕਰੀਏ ਆਪਾਂ, ਰੈਸੀਪ੍ਰੋਕੇਟਿੰਗ ਕੰਪਰੈਸਰ ਜਿਹੜੇ ਹੈਗੇ ਨੇ ਅਕੋਰਡਿੰਗ ਟੂ ਸਿਲੰਡਰ ਕਿੰਨੇ ਕਿਸਮ ਦੇ ਹੁੰਦੇ ਹਨ, ਇੱਕ ਸਿੰਗਲ ਸਿਲੰਡਰ, ਡਬਲ ਸਿਲੰਡਰ ਤੇ ਮਲਟੀ ਸਿਲੰਡਰ। ਸਿੰਗਲ ਸਿਲੰਡਰ ਦੇ ਵਿੱਚ ਕੀ ਹੁੰਦਾ ਕਿ ਸਿਲੰਡਰ ਕੰਪਰੈਸਰ ਦੇ ਵਿੱਚ ਇੱਕੋ ਹੀ ਹੁੰਦਾ ਹੈਗਾ, ਇੱਕ ਸਿਲੰਡਰ ਹੀ ਅਪਵਰਡ ਡਾਊਨਵਰਡ ਹੁੰਦਾ ਹੈ, ਜੇ ਉਹਦਾ ਜਿਹੜਾ ਇੱਕ ਟਰਨ ਦੇ ਵਿੱਚ ਉਹ ਇੱਕ ਵਾਰੀ ਉਹ ਸੱਕ ਕਰੇਗਾ ਤੇ ਡਿਸਚਾਰਜ ਕਰੇਗਾ, ਤੇ ਸਿੰਗਲ ਸਿਲੰਡਰ ਹੀ ਇਹਦੇ ਵਿੱਚ ਕੰਮ ਕਰੇਗਾ। ਡਬਲ ਸਿਲੰਡਰ ਦੇ ਵਿੱਚ ਦੋ ਸਿਲੰਡਰ ਹੋਣਗੇ ਜਿਹੜੇ ਆਪਣਾ ਕੰਮ ਅਪਵਰਡ ਡਾਊਨਵਰਡ ਜਿਹੜਾ ਹੈਗਾ ਉਹ ਕਰਨਗੇ, ਜਿਵੇਂ ਤੁਸੀਂ ਚਿੱਤਰ ਦੇ ਵਿੱਚ ਦੇਖ ਰਹੇ ਹੋ ਕਿ ਕ੍ਰੈਂਕ ਸ਼ਾਫਟ ਹੈਗੀ ਆ, ਸ਼ਾਫਟ ਦੇ ਨਾਲ ਜਿਹੜੇ ਹੈਗੇ ਦੋ ਸਿਲੰਡਰ ਹੈਗੇ ਨੇ, ਇਸ ਨਾਲ ਇਹਦੀ ਸਮਰੱਥਾ ਵੱਧ ਜਾਂਦੀ ਹੈਗੀ ਆ, ਤੇ ਇਹਨੂੰ ਡਬਲ ਸਿਲੰਡਰ ਕਿਹਾ ਜਾਂਦਾ ਹੈ ਜੀ। ਇਸ ਤੋਂ ਅੱਗੇ ਆਉਂਦਾ ਹੈਗਾ ਮਲਟੀ ਸਿਲੰਡਰ ਕੰਪਰੈਸਰ।
मल्टी सिलेंडर कंप्रेसर तीन या तीन तो वह जो कंप्रेसर है वह मल्टी सिलेंडर के आते हैं जिम्मे चित्र देख रहे हो। ये चित्र तीन जे ने पेस्टन है तो यह तीन पेस्टन वाला जो है मल्टी सिलेंडर जोड़ा है ये कहा है। अगर देखा जाए अकॉर्डिंग टू वर्क कम करने के आधार से कंप्रैसर किन्ने तरह के रेसिप्रोकेटिंग कंप्रैसर जोड़े है एक है सिंगल एक्टिंग एक है डबल एक्टिंग। सिंगल एक्टिंग कंप्रैसर के जो क्रैंकशाफ्ट का एक चक्कर लगता है तो वो एक कंप्लीट प्रोसैस हों सक्शन तो डिस्चार्ज मतलब एको टाइम जो एक काम कर रहा सक्शन ज डिस्चार्ज तो उन्होंने आप सिंगल एक्टिंग कंप्रैसर कहेंगे। जो मान लो कंप्रैसर का पैस्टन नीचे जाएगा तो उस टाइम सक्शन करेगा जो अपर जाएगा तो उदो वह कंप्रैस कहेगा तो उन्होंने सिंगल एक्टिंग कंप्रैसर जोड़ा कहा जाता है। डबलिंग एक्टिंग कंप्रैसर एको पैस्टन जोड़ा है डबल काम करता जिम्मे तस्वीर में देख रहे हो जो एक पैस्टन जोड़ा है एक पास जाएगा तो एक पास सक करेगा तो इस पास डिस्चार्ज करेगा एट ए टाइम दो काम करता सक्शन तो डिस्चार्ज। इस तरह जो दूसरे पास जाएगा उपर जाएगा तो इधरों सक्शन करेगा तो इधर यह डिस्चार्ज करेगा तो डबल एक्टिंग के काम च पावो वह डबल काम जोड़ा है वह कर रहा है। जे गल की जाए डिजाइन के अकॉर्डिंग अलग अलग तरह के डिजाइन ने कंप्रैसर के उहदे विच अपने कोल दो तरह के आते हैं कंप्रैसर एक वर्टिकल एक होरीजेंटल। वर्टिकल कंप्रैसर में तुसीं चित्र दे विच देख रहे हो खड़मे लोड कंप्रैसर है जिहड़े खड़मे लोड कंप्रैसर होंदे हन इन्हां नूं आपां जिहड़ा कंप्रैसर वर्टिकल कंप्रैसर कहा जाता है तो खड़मे लोड ने तो दूसरे जिहड़े कंप्रैसर अपने कोल आउंदे ने हैगे ने होरीजेंटल टाइप कंप्रैसर। ये लेटमेंट है जोड़े है क्योंकि इन्हों की जी समर्था हैगी ज़्यादा होंगी है कपैसिटी जी है इन्हों की बड़ी होंगी है इस करके डिजाइन के अकॉर्डिंग जगह के अकॉर्डिंग जोड़े है यह लेटमें लोड जोड़े है यह बनाए जाते हैं। अगे गल करिए आप अकॉर्डिंग टू कूलिंग कंप्रैसर की कूलिंग के आधार से किन्ने तरह के होंगे इस तरह अपने को दो तरह के होंगे ने एयर कूल्ड कंप्रैसर वाटर कूल्ड कंडेंसर। एयर कूल्ड कंप्रैसर जोड़े होंगे ने हवा द्वारा ठंडे किए जाते हैं जिस तरह तुम चित्र देख रहे हो तो कोल दो तरह के सिस्टम पे ने आ वाले सिस्टम के एयर कूल्ड कंप्रैसर आ पर ये कोई जी है नैचुरल हवा नैचुरल ड्राफ्टिंग हैगी उ कंडेंसर लग्या होया है हवा का जोड़ा है पखे नाल नहीं आती हैगी। दूसरे जी है जिहड़ा एयर कूल्ड कंप्रैसर अपने कोल हैगा इहदे विच कंडेंसर फैन दे द्वारा जी ही कंप्रैसर नूं ठंडा किया जाता है इहदे विच थोड़ा जिहा फोर्स द्वारा ठंडा किया जाता है कि नैचुरल जिहड़ी हैगी आ एयर वह नहीं आउंदी तो इस तरह जिहड़े अपने कोल एयर कूल्ड कंप्रैसर है इहदे विच दो तरह के कंप्रैसर अपने कोल आ जाते हैं। उस तो अगे आउंदे ने अपने कोल वाटर कूल्ड कंप्रैसर। वाटर कूल जिहड़े कंप्रैसर हैगे ने उहदा तुसीं जिहड़ा हैगा नाम तो तुहानू स्पष्ट हो जाना चाहिए है कि वह जिहड़े कंप्रैसर हैगे ने पानी द्वारा ठंडे किए जाते हैं जिवें तुसीं देखे रहो थले कॉइल लगी हुई है उहदे विच जिहड़ा पानी द्वारा कंप्रैसर दा जिहड़ा हैगा पिस्टन जिहड़ा हैड हैगा वह ठंडा कूल किया जाता है। अकॉर्डिंग टू पिस्टन जे पिस्टन के हिसाब नाल गल की जाए तो अपने कोल तीन तरह के कंप्रैसर आते हैं अकॉर्डिंग टू पेस्टन पेस्टन के हिसाब न वी टाइप डबल्यू टाइप एल टाइप जिवें तुसीं चित्र विच देख रहे हो सब तो पहला अपने कोल वी टाइप कंप्रैसर है क्योंकि देखो जो अपने कंप्रैसर तो कम लेना है जिसका अकॉर्डिंग जगह हैगी जिस हिसाब न अपने काम उस तो लेना है उस हिसाब ना अपना जोड़ा है डिजाइन सिलेक्ट करना है। ये वी टाइप कंप्रैसर जोड़ा है यह डबल सिलेंडर जोड़ा है कंप्रैसर थोड़े को कम करता है। उस तो बाद अपने को डबल्यू टाइप जिसे तीन पेस्टन ने तीनों अलग अलग डायरेक्शन से ने एको साफ्ट के नाल घूमते ने तो अलग अलग अपना यह काम करते हैं तो यू डबल टाइप कंप्रैसर जोड़ा है कहा जाता है। जिदा इधर अपने को कंप्रैसर है यह एल टाइप कंप्रैसर है ये दो पेस्टन जोड़े है मूव कर देने एक ही कनेक्ट शाफ्ट के नाल तो यू जो काम कर दे डिजाइन के हिसाब से जोड़ा है यू एल टाइप कंप्रैसर जोड़ा है कहा जाता है। इन्हां कंप्रैसर दे विच जिहड़ा हैगा लुब्रिकेशन सिस्टम जिहड़ा हैगा
ਉਹ ਮੋਸਟਲੀ ਦੋ ਤਰ੍ਹਾਂ ਦਾ ਲਗਾਇਆ ਜਾਂਦਾ ਹੈਗਾ, ਕਿਉਂਕਿ ਜਿਹੜਾ ਹੈ ਕੰਪਰੈਸਰ ਨੂੰ ਜੇ ਤੇਲ ਨਾਲ ਆਪਾਂ ਜਿਹੜਾ ਹੈਗਾ ਉਹਦੇ ਮੂਵੇਬਲ ਪਾਰਟਸ ਹੈਗੇ ਨੇ ਉਹਨੂੰ ਆਪਾਂ ਲੁਬਰੀਕੇਟ ਨਹੀਂ ਕਰਾਂਗੇ ਤਾਂ ਕੰਪਰੈਸਰ ਆਪਣਾ ਸਟੱਕ ਹੋ ਜਾਏਗਾ। ਸਟੱਕਿੰਗ ਨੂੰ ਰੋਕਣ ਦੇ ਲਈ ਜਿਹੜੇ ਕੰਪਰੈਸਰ, ਜਿਵੇਂ ਜਿਵੇਂ ਕੰਪਰੈਸਰ ਦੀ ਸਮਰੱਥਾ ਵੱਡੀ ਹੁੰਦੀ ਜਾਂਦੀ ਹੈ, ਉਸ ਹਿਸਾਬ ਨਾਲ ਉਹਦਾ ਲੁਬਰੀਕੇਸ਼ਨ ਜਿਹੜਾ ਸਿਸਟਮ ਹੈਗਾ ਉਹ ਵੀ ਬਹੁਤ ਜ਼ਰੂਰੀ ਹੁੰਦਾ ਜਾਂਦਾ ਹੈ। ਜਨਰਲੀ ਦੋ ਤਰ੍ਹਾਂ ਦੇ ਜਿਹੜੇ ਕੰਪਰੈਸਰ ਲੁਬਰੀਕੇਸ਼ਨ ਸਿਸਟਮ ਜਿਹੜੇ ਵਰਤੇ ਜਾਂਦੇ ਰੈਸੀਪ੍ਰੋਕੇਟਿੰਗ ਸਿਸਟਮ ਦੇ ਵਿੱਚ, ਇੱਕ ਹੈਗਾ ਸਪਲੈਸ਼ ਸਟੈਪ, ਦੂਸਰਾ ਹੈਗਾ ਫੋਰਸ ਸਪੀਡ। ਸਪਲੈਸ਼ ਸਟੈਪ ਜਿਵੇਂ ਤੁਸੀਂ ਚਿੱਤਰ ਦੇ ਵਿੱਚ ਸਾਹਮਣੇ ਦੇਖ ਰਹੇ ਹੋ, ਇਹਦੇ ਵਿੱਚ ਕੀ ਹੈਗਾ, ਸਪਲੈਸ਼ ਜਿਹੜਾ ਹੈਗਾ ਥੱਲੇ ਅਗਰ ਡੋਮ ਦੇ ਵਿੱਚ ਤੁਸੀਂ ਦੇਖੋਗੇ ਤਾਂ ਤੇਲ ਦਾ ਜਿਹੜਾ ਹੈਗਾ ਉਹ ਕਾਫੀ ਭਰਿਆ ਹੋਇਆ ਫਿਲ ਕੀਤਾ ਹੁੰਦਾ ਹੈਗਾ। ਤਾਂ ਉਹਦੇ ਵਿੱਚੋਂ ਕੀ ਹੈਗਾ, ਜਦੋਂ ਵੀ ਕਾਊਂਟਰ ਵੇਟ ਜਦੋਂ ਤੇਲ ਵਿੱਚੋਂ ਛੂ ਕੇ ਲੰਘਦਾ ਹੈਗਾ ਤਾਂ ਇਹਦੇ ਥੱਲੇ ਇੱਕ ਸ਼ਿਮ ਲੱਗੀ ਹੁੰਦੀ ਹੈ, ਪੱਤੀ ਟਾਈਪ ਲੱਗੀ ਹੁੰਦੀ ਹੈਗੀ ਆ, ਜਿਹੜੀ ਤੇਲ ਨੂੰ ਚੱਕ ਕੇ ਉੱਪਰ ਛਿੱਟੇ ਦੀ ਤਰ੍ਹਾਂ ਮਾਰਦੀ ਹੈ, ਜਿਸ ਤਰ੍ਹਾਂ ਤੁਸੀਂ ਚਿੱਤਰ ਦੇ ਵਿੱਚ ਦੇਖ ਦਿਓ। ਜਿੰਨੀ ਵਾਰੀ ਵੀ ਇਹ ਕੰਪਰੈਸਰ ਥੱਲੇ ਨੂੰ ਹੋ ਕੇ ਜਿਹੜੀ ਹੈਗੀ ਆ ਕਾਊਂਟਰ ਵੇਟ ਚੱਕਰ ਲਗਾਏਗਾ, ਉਨੀ ਵਾਰੀ ਇਹ ਤੇਲ ਨੂੰ ਇੱਥੋਂ ਚੱਕੇਗਾ, ਤੇਲ ਨੂੰ ਚੱਕ ਕੇ ਜਿਹੜੇ ਮੂਵੇਬਲ ਪਾਰਟ ਆ ਜਿਵੇਂ ਕਨੈਕਟਿੰਗ ਰੋਡ ਹੋ ਗਈ, ਪੈਸਟਨ ਦਾ ਹੋ ਗਿਆ, ਉਹ 'ਤੇ ਉਹ ਜਿਹੜੇ ਉਹਦੇ ਛਿੱਟੇ ਜਿਹੜੇ ਹੈਗੇ ਨੇ ਉਹ ਸਪਲੈਸ਼ ਜਿਹੜੇ ਹੈਗੇ ਨੇ ਉਹ 'ਤੇ ਪੈਂਦੇ ਰਹਿਣਗੇ। ਇਹਦੇ ਨਾਲ ਉਹ ਥੋੜ੍ਹਾ ਥੋੜ੍ਹਾ ਹਰ ਇੱਕ ਵਾਰੀ ਲੁਬਰੀਕੇਟ ਹੁੰਦਾ ਰਹੇਗਾ। ਤਾਂ ਇਸ ਤਰ੍ਹਾਂ ਲੁਬਰੀਕੇਟ ਜਿਹੜਾ ਸਿਸਟਮ ਹੈਗਾ ਉਹਨੂੰ ਸਪਲੈਸ਼ ਟੈਪ ਕਿਹਾ ਜਾਂਦਾ ਹੈਗਾ। ਇਹਦੇ ਵਿੱਚ ਇਹ ਕੀ ਹੈਗਾ ਕਿ ਜਿਹੜਾ ਦਾ ਡੋਮ ਹੈਗਾ ਕੰਪਰੈਸਰ ਦਾ, ਉਹਦੇ ਵਿੱਚ ਤੇਲ ਦੀ ਪੂਰੀ ਸਮਰੱਥਾ ਹੋਣੀ ਚਾਹੀਦੀ ਹੈ। ਜੇ ਤੇਲ ਇਸ ਜਿਹੜਾ ਹੈਗਾ ਕਾਊਂਟਰ ਵੇਟ ਦੇ ਨਾਲ ਜਿਹੜੀ ਸ਼ਿਮ ਲੱਗੀ ਹੋਈ, ਜਿਹੜੀ ਪੱਤੀ ਲੱਗੀ ਹੋਈ ਹੈ, ਉਹਨੂੰ ਟੱਚ ਨਹੀਂ ਕਰਦਾ ਹੈਗਾ ਤਾਂ ਇਹ ਸਪਲੈਸ਼ ਜਿਹੜੇ ਹੈਗੇ ਆ ਨਹੀਂ ਪੈਣਗੇ। ਮਤਲਬ ਜਿਹੜੇ ਛਿੱਟਿਆਂ ਨਾਲ ਜਿਹੜਾ ਤੇਲ ਥੱਲੇ ਉਹਨੇ ਚੱਕਣਾ ਹੈਗਾ ਉਹ ਨਹੀਂ ਚੱਕੇਗਾ। ਜੇ ਤੇਲ ਘੱਟ ਜਾਏਗਾ ਤਾਂ ਉਹ ਫਿਰ ਆਪਣਾ ਜਿਹੜਾ ਹੈਗਾ ਸਿਸਟਮ ਜਿਹੜਾ ਹੈਗਾ ਉਹ ਸਟੱਕ ਹੋ ਜਾਏਗਾ, ਖਰਾਬ ਹੋ ਜਾਏਗਾ, ਅਤੇ ਫਿਰ ਆਪਾਂ ਨੂੰ ਬਦਲਣਾ ਪਏਗਾ। ਇਸ ਲਈ ਉਹਦੇ ਵਿੱਚ ਜਿਹੜੀ ਤੇਲ ਦੀ ਸਪਲਾਈ ਜਿਹੜੀ ਹੈਗੀ ਆ ਉਹ ਪ੍ਰੋਪਰ ਮੇਨਟੇਨ ਰੱਖਣੀ ਚਾਹੀਦੀ ਹੈ ਤਾਂ ਕਿ ਉਹ ਜਿਹੜਾ ਸਪਲੈਸ ਟੈਪ ਜਿਹੜਾ ਹੈਗਾ ਉਹ ਸਿਸਟਮ ਆਪਣਾ ਕੰਮ ਕਰਦਾ ਰਹੇ ਅਤੇ ਕੰਪਰੈਸਰ ਆਪਣੀ ਪੂਰਨ ਸਮਰੱਥਾ ਦੇ ਨਾਲ ਜਿਹੜਾ ਹੈਗਾ ਗਾ ਉਹ ਕੰਮ ਕਰਕੇ ਪਰਫੋਰਮੈਂਸ ਆਪਣੀ ਪੂਰੀ ਦਿੰਦਾ ਰਹੇ। ਲੁਬਰੀਕੇਸ਼ਨ ਸਿਸਟਮ ਦੇ ਵਿੱਚ ਦੂਸਰਾ ਸਿਸਟਮ ਜਿਹੜਾ ਵਰਤਿਆ ਜਾਂਦਾ ਹੈਗਾ ਹੈਗਾ ਫੋਰਸ ਸਪੀਡ। ਫੋਰਸ ਸਪੀਡ ਦੇ ਨਾਲ ਸਿਸਟਮ ਦੇ ਵਿੱਚ ਇਸ ਤਰ੍ਹਾਂ ਕੀਤਾ ਹੁੰਦਾ ਹੈਗਾ ਕਿ ਉਹਨੂੰ ਜਿਹੜਾ ਹੈਗਾ ਪੂਰੀ ਫੋਰਸ ਦੇ ਨਾਲ ਜਿਹੜਾ ਹੈਗਾ ਗਾ ਜਦੋਂ ਘੁੰਮਦੀ ਹੈਗੀ ਆ ਉਹ ਸ਼ਾਫਟ ਉਹਦੀ, ਉਹਦੇ ਵਿੱਚੋਂ ਤੇਲ ਚੱਕ ਕੇ ਉਹ ਪੂਰਾ ਹੈਗਾ ਅਲੱਗ ਅਲੱਗ ਮੂਵਿੰਗ ਪਾਰਟ 'ਤੇ ਉਹ ਪਹੁੰਚਾਇਆ ਜਾਂਦਾ ਹੈ, ਪਹੁੰਚਦਾ ਹੈ। ਵਾਈ ਦਾ ਵੇ ਕਈ ਵਾਰੀ ਕੀ ਹੁੰਦਾ ਹੈਗਾ ਕਿ ਫੋਰਸ ਸਪੀਡ ਸਿਸਟਮ ਦੇ ਵਿੱਚ ਕਿ ਜਿਹੜੀਆਂ ਉਹਦੇ ਗਰੂਵਸ ਹੁੰਦੇ ਹੈਗੇ ਨੇ, ਜਿਹੜੇ ਉਹਦੇ ਸੁਰਾਖ ਹੁੰਦੇ ਹੈਗੇ ਨੇ, ਉਹ ਕਈ ਵਾਰੀ ਜਿਹੜੇ ਹੈਗੇ ਨੇ ਸਟੇਨਰ ਜਿਹੜੇ ਹੁੰਦੇ ਹਨ ਉਹ ਬਲੋਕ ਹੋ ਜਾਂਦੇ ਨੇ। ਉਹਨਾਂ ਦੀ ਬਲੋਕੇਜ ਦੇ ਰੱਖਣ ਲਈ ਜਿਹੜਾ ਹੈਗਾ ਪ੍ਰੋਪਰਲੀ ਜਿਹੜਾ ਹੈਗਾ ਤੇਲ ਟਾਈਮ ਟੂ ਟਾਈਮ ਜਿਹੜਾ ਹੈਗਾ ਚੇਂਜ ਕਰਨਾ ਚਾਹੀਦਾ ਹੈਗਾ। ਜੇ ਤੇਲ ਗਾੜਾ ਹੋ ਜਾਂਦਾ ਹੈਗਾ ਤਾਂ ਉਹਦੇ ਵਿੱਚ ਜਾ ਕੇ ਜਿਹੜੇ ਸੁਰਾਖ ਜਿਹੜੇ ਹੈਗੇ ਨੇ, ਸੰਪ ਜਿਹੜੇ ਹੈਗੇ ਨੇ, ਉਹਦੇ ਵਿੱਚੋਂ ਉਹ ਬਲੋਕ ਹੋ ਜਾਣਗੇ ਜਾਂ ਜਿਹੜਾ ਉਹਦਾ ਫਿਲਟਰ ਹੈਗਾ ਉਹ ਬਲੋਕ ਹੋ ਜਾਂਦਾ ਹੈਗਾ। ਤਾਂ ਇਸ ਕਰਕੇ ਉਹ ਤੇਲ ਦੀ ਸਪਲਾਈ ਨਹੀਂ ਹੁੰਦੀ। ਜੇ ਤੇਲ ਦੀ ਸਪਲਾਈ ਪ੍ਰੋਪਰ ਹੁੰਦੀ ਰਹੇ ਫੋਰ ਸਪੀਡ ਸਿਸਟਮ ਦੇ ਨਾਲ, ਕਿਉਂਕਿ ਜੋ ਜਿਹੜੇ ਜਿੰਨੇ ਵੱਡੇ ਕੰਪਰੈਸਰ ਹੈਗੇ ਨੇ ਜੋ ਹਾਈ ਕਪੈਸਿਟੀ ਦੇ, ਜਿਹਨੇ ਵੱਡੀ ਕਪੈਸਿਟੀ ਜ਼ਿਆਦਾ ਕਪੈਸਿਟੀ ਦੇ ਹੈਗੇ ਨੇ, ਉਹਨਾਂ ਵਿੱਚ ਮੋਸਟਲੀ ਜਿਹੜਾ ਫੋਰ ਸਪੀਡ ਜਿਹੜਾ ਹੈਗਾ ਸਿਸਟਮ ਹੀ ਵਰਤਿਆ ਜਾਂਦਾ ਹੈਗਾ। ਤਾਂ ਉਸ ਲਈ ਇਹਦੇ ਜਿਹੜਾ ਹੈਗਾ ਲੁਬਰੀਕੇਸ਼ਨ ਨੂੰ ਬਣਾਏ ਰੱਖਣ ਦੇ ਲਈ ਸਿਸਟਮ ਦਾ ਇਹ ਫੋਰ ਸਪੀਡ ਸਿਸਟਮ ਦਾ ਚੱਲਣਾ ਵੀ ਬਹੁਤ ਜ਼ਰੂਰੀ ਹੈ। ਆਪਾਂ ਕੰਪਰੈਸਰ ਦੀ ਗੱਲ ਕਰਦੇ ਹਾਂ, ਕੰਪਰੈਸਰ ਦੀ ਗੱਲ ਕਰਦੇ ਕਰਦੇ ਆਪਣੇ ਕੋਲ ਇੱਕ ਆਉਂਦਾ ਹੈਗਾ TDC BDC। ਇਹ ਟਰਮ ਨੂੰ ਸਮਝਣ ਦੇ ਲਈ ਆਪਾਂ ਚਿੱਤਰ ਦੇਖਾਂਗੇ। ਜਦੋਂ ਰੈਸੀਪ੍ਰੋਕੇਟਿੰਗ ਕੰਪਰੈਸਰ ਦਾ ਪਿਸਟਨ ਟੌਪ ਡੈਡ ਸੈਂਟਰ ਤੇ ਜਾਂਦਾ ਹੈ, ਭਾਵ ਜਦੋਂ ਇਹ ਕੰਪਰੈਸਰ ਦਾ ਜਿਹੜਾ ਪਿਸਟਨ ਹੈਗਾ ਇਹ ਉੱਪਰ ਨੀਚੇ ਆਨਵਰਡ ਅਪਵਰਡ ਡਾਊਨਵਰਡ ਜੋ ਹੁੰਦਾ ਹੈਗਾ ਬਾਰ ਬਾਰ, ਤਾਂ ਇੱਕ ਅਪਰ ਲਿਮਿਟ ਇਹਦੀ ਹੈਗੀ ਆ ਵੀ ਇਦੋਂ ਅੱਗੇ ਨਹੀਂ ਜਾਏਗਾ। ਜਿਸ ਉਹ ਟੌਪ ਡੈਡ ਸੈਂਟਰ ਤੋਂ ਫਿਰ ਵਾਪਸ ਮੁੜ ਕੇ ਆਉਂਦਾ ਉਸ ਨੂੰ ਟੌਪ ਡੈਡ ਸੈਂਟਰ ਕਿਹਾ ਜਾਂਦਾ ਹੈਗਾ, ਟੌਪ ਡੈਡ ਸੈਂਟਰ ਤੋਂ ਉਹ ਅੱਗੇ ਨਹੀਂ ਜਾਂਦਾ, ਉਹਨੂੰ TDC ਕਹਿੰਦਾ। TDC ਮੀਨਸ ਟੌਪ ਡੈਡ ਸੈਂਟਰ। ਜਦੋਂ ਪੈਸਟਨ ਅਪਵਰਡ ਜਾਂਦਾ ਹੈ ਗੈਸ ਨੂੰ ਕੰਪਰੈਸ ਕਰਦਾ ਹੈ ਤਾਂ ਜਦੋਂ ਉਹ ਐਨ ਕੰਪਰੈਸਰ ਦਾ ਟੌਪ ਜਿਹੜਾ ਹੈਗਾ ਜਿਹੜੇ ਆਖਰੀ ਨਿਸ਼ਾਨ ਤੱਕ ਉੱਪਰ ਤੱਕ ਜਿਹੜਾ ਜਾਂਦਾ ਹੈਗਾ ਉਹਨੂੰ ਟੌਪ ਡੈਡ ਸੈਂਟਰ ਜਾਂ TDC ਕਿਹਾ ਜਾਂਦਾ ਹੈ। ਆਮ ਤੌਰ 'ਤੇ ਕੁਸਚਨ ਆਉਂਦਾ ਹੈਗਾ ਕਿ TDC ਕੀ ਹੈ, ਮਤਲਬ ਪਿਸਟਨ ਦਾ ਜਿਹੜਾ ਹੈਗਾ ਟੌਪ ਡੈਡ ਸੈਂਟਰ, ਵੀ ਜਦੋਂ ਕੰਪਰੈਸਰ ਦਾ ਪਿਸਟਨ ਰੈਸੀਪ੍ਰੋਕੇਟਿੰਗ ਸਿਸਟਮ ਦੇ ਵਿੱਚ ਕੰਪਰੈਸ ਕਰਦਾ ਹੈ ਤਾਂ ਜਿੰਨਾ ਉਹਦਾ ਉੱਪਰਲਾ ਸਿਰਾ ਉੱਪਰ ਤੱਕ ਜਾਏਗਾ ਉਸ ਪੁਆਇੰਟ ਨੂੰ ਟੌਪ ਡੈਡ ਸੈਂਟਰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਹੀ ਦੂਸਰਾ ਹੈਗਾ ਬੋਟਮ ਡੈਡ ਸੈਂਟਰ BDC। ਜਦੋਂ ਉਹ ਪਿਸਟਨ ਡਾਊਨਵਰਡ ਆਉਂਦਾ ਹੈਗਾ, ਠੀਕ ਹੈ,
ਸਾਈਕਲ ਪੂਰਾ ਕਰਦਾ, ਪੂਰੀ ਗੈਸ ਸੱਕ ਕਰਦਾ ਹੈਗਾ। ਜਦੋਂ ਉਹਦਾ ਜਿਹੜਾ ਟੋਪ ਜਿਹੜਾ ਉੱਪਰਲਾ ਹਿੱਸਾ ਪਿਸਟਨ ਦਾ, ਜਿੰਨਾ ਉਹ ਨੀਚੇ ਆਉਂਦਾ ਹੈਗਾ, ਜਿਵੇਂ ਤੁਸੀਂ ਆਹ ਤਸਵੀਰ 'ਚ ਦੇਖ ਰਹੇ ਹੋ ਨਿਸ਼ਾਨ ਲੱਗਿਆ ਹੈਗਾ, ਤਾਂ ਇਸ ਵਾਲੇ ਜਿਹੜਾ ਪੁਆਇੰਟ ਜਿਹੜਾ ਹੈਗਾ ਗਾ, ਆਹ ਵਾਲਾ ਜਿਹੜਾ ਪੁਆਇੰਟ ਹੈਗਾ, ਇਹਨੂੰ ਬੋਟਮ ਡੈਡ ਸੈਂਟਰ ਕਿਹਾ ਜਾਂਦਾ ਹੈ। ਟੋਪ ਡੈਡ ਸੈਂਟਰ ਅਤੇ ਬੋਟਮ ਡੈਡ ਸੈਂਟਰ ਦੇ ਵਿਚਕਾਰ ਜਿੰਨੀ ਜਗ੍ਹਾ ਹੈਗੀ ਹੈ, ਇਹਦੇ ਵਿੱਚ ਰੈਫਰੀਜੈਂਟ ਤੁਹਾਡਾ ਭਰ ਜਾਂਦਾ ਹੈਗਾ। ਠੀਕ ਹੈ, ਮਤਲਬ ਜਿਹੜਾ ਯਾਦ ਰੱਖਣ ਵਾਲੀ ਗੱਲ ਹੈ ਕਿ ਜੋ ਜੋ ਪੈਸਟਨ ਡਾਊਨ ਬਾਡ ਆਉਂਦਾ ਨੀਚੇ ਆਉਂਦਾ ਹੈਗਾ, ਤਾਂ ਉਹਦਾ ਉੱਪਰਲਾ ਸਿਰਾ ਜਿਸ ਪੁਆਇੰਟ ਤੱਕ ਆਉਂਦਾ ਹੈਗਾ, ਉਸ ਨੂੰ ਬੋਟਮ ਡੈਡ ਸੈਂਟਰ ਕਿਹਾ ਜਾਂਦਾ ਹੈ। ਤੀਸਰੀ ਆਉਂਦੀ ਹੈਗੀ ਹੈ ਟਰਮ ਇਹਦੇ ਵਿੱਚ, ਕਲੀਅਰੈਂਸ ਵੋਲਿਊਮ। ਆਪਾਂ ਦੇਖਿਆ ਕਿ ਜਦੋਂ ਟੋਪ ਡੈਡ ਸੈਂਟਰ ਦੇ ਪੈਸਟਨ ਤਾਹਾਂ ਚਲਾ ਜਾਂਦਾ ਹੈਗਾ, ਤਾਂ ਵਾਲਵ ਪਲੇਟਸ ਅਤੇ ਕੰਪਰੈਸਰ ਦੇ ਟੋਪ ਦੇ ਵਿੱਚ ਥੋੜ੍ਹੀ ਕਲੀਅਰੈਂਸ ਬਚੀ ਹੁੰਦੀ ਹੈ, ਕਲੀਅਰੈਂਸ ਪੋਕਟ ਵੀ ਕਹਿੰਦੇ ਹਾਂ ਆਪਾਂ ਇਹਨੂੰ, ਤਾਂ ਇਹ ਇਸ ਕਰਕੇ ਰੱਖੀ ਜਾਂਦੀ ਹੈ ਕਿ ਅਗਰ ਇਹ ਕਲੀਅਰੈਂਸ ਪੋਕਟ ਅਗਰ ਖਤਮ ਹੋ ਜਾਏਗੀ, ਤਾਂ ਕੰਪਰੈਸਰ ਦਾ ਜਿਹੜਾ ਪਿਸਟਨ ਹੈਗਾ ਵਾਰ ਵਾਰ ਵਾਲਵ ਪਲੇਟ ਨਾਲ ਟਕਰਾਏਗਾ, ਤਾਂ ਨੋਕਿੰਗ ਦੀ ਆਵਾਜ਼ ਆਏਗੀ। ਕਈ ਵਾਰੀ ਬਹੁਤ ਜ਼ਿਆਦਾ ਇਹ ਕਲੀਅਰੈਂਸ ਪੋਕਟ ਜਿਹੜੀ ਹੈ, ਕਲੀਅਰੈਂਸ ਵੋਲਮ ਜਿਹੜੀ ਹੈਗੀ, ਘੱਟ ਜਾਂਦੀ ਹੈਗੀ ਆ, ਤਾਂ ਨੋਕਿੰਗ ਦੀ ਆਵਾਜ਼ ਆਉਂਦੀ ਹੈਗੀ ਆ। ਤਾਂ ਉਸ ਨੂੰ ਕਾਇਮ ਰੱਖਣ ਦੇ ਲਈ ਜਿਹੜੀ ਹੈਗੀ ਆ, ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਕਲੀਅਰੈਂਸ ਇਹ ਰੱਖੀ ਹੁੰਦੀ ਆ, ਬਿਟਵੀਨ ਬੋਟਮ ਜਿਹੜੀ ਪਲੇਟ ਹੈਗੀ ਆ ਵਾਲਵ ਪਲੇਟ ਦੀ, ਅਤੇ ਪੈਸਟਨ ਦਾ ਜਿਹੜਾ ਹੈਗਾ ਟੋਪ ਡੈਡ ਸੈਂਟਰ ਜਿਹੜਾ ਹੈਗਾ ਉਹਨਾਂ ਦੇ ਵਿਚਾਲੇ। ਜੇ ਇਹ ਘੱਟ ਜਾਂਦੀ ਹੈ ਜਾਂ ਬਿਲਕੁਲ ਖਤਮ ਹੋ ਜਾਂਦੀ ਹੈ, ਜੇ ਖਤਮ ਕਰ ਦਿੰਦੇ ਹਾਂ ਆਪਾਂ ਕਈ ਵਾਰੀ ਜਦੋਂ ਸੈਟਿੰਗ ਕਰਦੇ ਹਾਂ, ਤਾਂ ਇਹਦੀ ਨੋਕਿੰਗ ਦੀ ਆਵਾਜ਼ ਆਉਂਦੀ ਹੈ। ਨੋਕਿੰਗ ਦੀ ਆਵਾਜ਼ ਆਉਣ ਦੇ ਨਾਲ ਨਾਲ ਕੀ ਹੁੰਦਾ, ਕਈ ਵਾਰੀ ਪਿਸਟਨ ਜਿਹੜਾ ਹੈਗਾ ਵਾਲਵ ਪਲੇਟ ਨਾਲ ਲੱਗੇਗਾ, ਤਾਂ ਵਾਲਵ ਪਲੇਟ ਨੂੰ ਵੀ ਨੁਕਸਾਨ ਪਹੁੰਚਾਏਗਾ। ਇਸ ਲਈ ਜਿਹੜੀ ਕਲੀਅਰੈਂਸ ਪੋਕਟ ਜਿਹੜੀ ਹੈਗੀ ਆ, ਉਹ ਰੱਖਣੀ ਜ਼ਰੂਰੀ ਹੈ। ਇਸ ਤੋਂ ਜਿਹੜੀ ਅਗਲੀ ਕਿਸਮ ਆਉਂਦੀ ਹੈਗੀ ਆ ਆਪਣੀ ਕੰਪਰੈਸਰ ਦੀ, ਰੋਟਰੀ ਕੰਪਰੈਸਰ। ਆਪ ਸਾਰਿਆਂ ਨੇ ਦੇਖੇ ਹੋਣੇ ਆ ਕਿ ਰੋਟਰੀ ਕੰਪਰੈਸਰ ਕੀ ਹੈਗਾ। ਜਿਸ ਤਰ੍ਹਾਂ ਆਪਾਂ ਰੈਸੀਪ੍ਰੋਕੇਟਿੰਗ ਕੰਪਰੈਸਰ ਵਿੱਚ ਦੇਖਿਆ ਕਿ ਆਪਣਾ ਜਿਹੜਾ ਰੈਸੀਪ੍ਰੋਕੇਟਿੰਗ ਕੰਪਰੈਸਰ ਆ, ਰੈਸੀਪ੍ਰੋਕੇਟਿੰਗ ਮੋਸ਼ਨ ਦੁਆਰਾ ਗੈਸ ਨੂੰ ਕੰਪਰੈਸ ਕਰਦਾ, ਉਸੇ ਤਰ੍ਹਾਂ ਰੋਟਰੀ ਮੋਸ਼ਨ ਦੁਆਰਾ ਜਿਹੜਾ ਕੰਪਰੈਸ ਗੈਸ ਕਰੇਗਾ ਉਹਨੂੰ ਰੋਟਰੀ ਕੰਪਰੈਸ ਕਿਹਾ ਜਾਂਦਾ ਹੈ। ਇਹਦੀਆਂ ਵੀ ਅਲੱਗ ਕਿਸਮਾਂ ਨੇ ਜੋ ਆਪਾਂ ਦੇਖਾਂਗੇ। ਇਹਦੀਆਂ ਕਿਸਮਾਂ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਸਟੇਸ਼ਨਰੀ ਬਲੇਡ ਟਾਈਪ ਜਾਂ ਸਟੇਸ਼ਨਰੀ ਵੇਨ ਟਾਈਪ ਜਾਂ ਸਟੇਸ਼ਨਰੀ ਰੋਲਰ ਟਾਈਪ, ਦੂਸਰਾ ਰੋਟਰੀ ਬਲੇਡ ਟਾਈਪ ਜਾਂ ਰੋਟਰੀ ਵੇਨ ਟਾਈਪ। ਇਹਨੂੰ ਥੋੜ੍ਹਾ ਸਮਝਦੇ ਹਾਂ। ਸਟੇਸ਼ਨਰੀ ਬਲੇਡ ਟਾਈਪ ਜਿਹੜਾ ਕੰਪਰੈਸਰ ਹੁੰਦਾ ਹੈਗਾ ਰੋਟਰੀ ਕੰਪਰੈਸਰ ਦੇ ਵਿੱਚ, ਇਹਦੇ ਵਿੱਚ ਜਿਹੜਾ ਬਲੇਡ ਹੁੰਦਾ ਜਾਂ ਵੇਨ ਹੁੰਦਾ ਹੈਗਾ ਉਹ ਸਟੇਸ਼ਨਰੀ ਹੁੰਦਾ ਹੈਗਾ, ਮੂਵੇਬਲ ਨਹੀਂ ਹੁੰਦਾ ਹੈਗਾ, ਖਾਲੀ ਰੋਟਰ ਘੁੰਮਦਾ। ਆਹ ਰੋਟਰ ਹੈਗਾ ਜੋ ਦੇਖੋਗੇ ਤੁਸੀਂ, ਰੋਟਰ ਨੇ ਜਦੋਂ ਉੱਪਰ ਆਏ ਰੋਂਗ ਰੋਂਗ ਘੁੰਮੇਗਾ, ਤਾਂ ਜਿਹੜਾ ਵੇਨ ਹੈਗਾ ਜਿਹੜਾ ਦਾ ਬਲੇਡ ਹੈਗਾ ਇਹ ਉੱਪਰ ਨੀਚੇ ਹੋਏਗਾ, ਸਪਰਿੰਗ ਲੋਡਡ ਹੁੰਦਾ ਹੈਗਾ। ਇਹਦੇ ਵਿੱਚ ਜਿਹੜੇ ਹੁੰਦੇ ਨੇ ਆਲੇ ਦੁਆਲੇ ਜਿਹੜੇ ਬੈਰਿੰਗ, ਠੀਕ ਹੈ, ਵੇਨ ਹੋ ਗਿਆ, ਹਾਈ ਪ੍ਰੈਸ਼ਰ ਚੈਂਬਰ ਹੋ ਗਿਆ, ਰੋਟਰ ਜਿਵੇਂ ਤੁਸੀਂ ਜਾਣਦੇ ਹੋ, ਠੀਕ ਹੈ, ਡਿਸਚਾਰਜ ਪੋਰਟ, ਸਕਸ਼ਨ ਪੋਰਟ, ਸਲੀਵ, ਲੋ ਪ੍ਰੈਸ਼ਰ ਚੈਂਬਰਸ, ਠੀਕ ਹੈ, ਇਹ ਇਸ ਤਰ੍ਹਾਂ ਜਿਵੇਂ ਜਿਵੇਂ ਰੋਟੇਟ ਹੁੰਦਾ ਤਾਂ ਗੈਸ ਨੂੰ ਕੰਪਰੈਸ ਕਰਦਾ। ਇੱਕ ਪਾਸੋਂ ਜਿਹੜੀ ਹੈਗੀ ਹੈ ਇਹਦੇ ਜਦੋਂ ਜਿਹੜੀ ਗੈਸ ਹੈਗੀ ਆ ਡਿਸਚਾਰਜ ਹੋਏਗਾ, ਜਿਵੇਂ ਜਿਵੇਂ ਘੁੰਮੇਗਾ ਇਹ ਓਕਣੀ ਕਰੇਗਾ, ਸੱਕ ਕਰੇਗਾ ਇੱਕ ਪਾਸੋਂ ਇਹ ਡਿਸਚਾਰਜ ਕਰੇਗਾ। ਆਓ ਇਹਨੂੰ ਹੋਰ ਥੋੜ੍ਹਾ ਜਿਹਾ ਚੰਗੇ ਤਰੀਕੇ ਨਾਲ ਆਪਾਂ ਸਮਝੀਏ। ਸਟੇਸ਼ਨਰੀ ਬਲੇਡ ਟਾਈਪ ਦੇ ਵਿੱਚ ਜਿਵੇਂ ਆਪਾਂ ਦੱਸਾਂਗੇ, ਬਲੇਡ ਸਟੇਸ਼ਨਰੀ ਹੈ, ਖੜਾ ਹੈ, ਸਪਰਿੰਗ ਲੋਡਡ ਹੈ। ਜਦੋਂ ਆਪਣਾ ਰੋਟਰ ਘੁੰਮਦਾ ਹੈਗਾ, ਠੀਕ ਆ, ਜੇ ਇਸ ਤਰ੍ਹਾਂ ਉਹ ਟਰਨ ਲਏਗਾ, ਤਾਂ ਇਹ ਅਨਟੇਕ ਜਿਹੜਾ ਵਾਲਵ ਹੈਗਾ ਗਾ, ਜਿਹੜਾ ਸਕਸ਼ਨ ਵਾਲਵ ਜਿਹੜਾ ਹੈਗਾ ਜਾਂ ਅਨਟੇਕ ਪੋਰਟ ਕਹਿੰਗਾ, ਇਹਦੇ ਵਿੱਚੋਂ ਸੱਕ ਕਰੇਗੀ ਰੈਫਰੀਜੈਂਟ, ਠੀਕ ਹੈ, ਰੈਫਰੀਜੈਂਟ ਸੱਕ ਕਰੇਗਾ, ਤਾਂ ਇਹ ਵਾਲਾ ਦੂਸਰੇ ਪਾਸੇ ਲਿਜਾ ਕੇ ਇੱਧਰੋਂ ਐਗਜ਼ਾਸਟ ਜਾਂ ਡਿਸਚਾਰਜ ਪੋਰਟ ਤੋਂ ਡਿਸਚਾਰਜ ਕਰੇਗਾ। ਇਹ ਚੱਕਰ ਇੱਥੋਂ ਸਟਾਰਟ ਹੋਇਆ, ਰੈਫਰੀਜੈਂਟ ਆਉਣਾ ਸ਼ੁਰੂ ਹੋ ਗਿਆ, ਚੱਕਰ ਰਾਉਂਡ ਪੂਰਾ ਮਾਰਿਆ, ਅਤੇ ਗੈਸ ਇੱਥੇ ਕੰਪਰੈਸ ਹੋ ਗਈ, ਅਤੇ ਜਿਹੜੀ ਹੈ ਡਿਸਚਾਰਜ ਪੋਰਟ ਉਹਦੀ ਜਿਹੜਾ ਵਾਲਵ ਹੈਗਾ ਖੁੱਲ੍ਹੇਗਾ, ਅਤੇ ਇੱਥੋਂ ਇਹ ਜਿਹੜੀ ਰੈਫਰੀਜੈਂਟ ਜਿਹੜਾ ਹੈਗਾ ਗਾ ਉਹ ਬਾਹਰ ਚਲੇਗਾ। ਮਤਲਬ ਇੱਕ ਚੀਜ਼ ਖਿਆਲ ਰੱਖਣੀ ਆ, ਸਟੇਸ਼ਨਰੀ ਬਲੇਡ ਟਾਈਪ ਕੰਪਰੈਸਰ ਦੇ ਵਿੱਚ ਜਿਹੜਾ ਉਹਦਾ ਬਲੇਡ ਹੈਗਾ ਗਾ ਉਹ ਸਟੇਸ਼ਨਰੀ ਹੈ, ਮੂਵੇਬਲ ਨਹੀਂ, ਸਿਰਫ ਇਹ ਉੱਪਰ ਨੀਚੇ ਹੁੰਦਾ ਹੈਗਾ, ਘੁੰਮਦਾ ਸਿਰਫ ਰੋਟਰ ਹੀ ਹੈ। ਜਿਹੜਾ ਰੋਟਰੀ ਬਲੇਡ ਟਾਈਪ ਜਿਹੜਾ ਹੈਗਾ ਗਾ ਉਹਦੇ ਵਿੱਚ ਕੀ ਹੈਗਾ, ਉਹਦਾ ਰੋਟਰ ਘੁੰਮ ਜਿਹੜਾ ਹੈਗਾ ਬਲੇਡ ਹੈਗੇ ਨੇ ਉਹ ਘੁੰਮਦੇ ਨੇ, ਜਿਵੇਂ ਤੁਸੀਂ ਚਿੱਤਰ ਵਿੱਚ ਦੇਖੋਗੇ, ਇਹ ਹੈਗਾ ਰੋਟਰੀ ਬਲੇਡ ਟਾਈਪ। ਉਹਦੇ ਵਿੱਚ ਕੀ ਸੀਗਾ, ਪਹਿਲੇ ਵਾਲੇ ਵਿੱਚ ਜੇ ਆਪਾਂ ਦੇਖਿਆ ਸਟੇਸ਼ਨਰੀ ਬਲੇਡ ਟਾਈਪ ਦੇ ਵਿੱਚ ਬਲੇਡ ਇੱਕ ਸੀਗਾ, ਖੜਾ ਸੀ, ਇਹਦੇ ਵਿੱਚ ਹੁਣ ਬਲੇਡ ਚਾਰ ਹੈਗੇ ਨੇ,
ਜਦੋਂ ਰੋਟਰ ਘੁੰਮੇਗਾ ਤਾਂ ਬਲੇਡ ਵੀ ਨਾਲ ਦੀ ਨਾਲ ਮੂਵ ਹੋਣਗੇ। ਮੰਨ ਲਓ ਇੱਕ ਚੱਕਰ ਇਹਨੇ ਸਟਾਰਟ ਕੀਤਾ, ਠੀਕ ਹੈ, ਆਹ ਵਾਲੀ ਜਿਹੜੀ ਹੈਗੀ ਆ ਆਪਣੀ ਡਿਸਚਾਰਜ ਪੋਰਟ ਹੈਗੀ ਆ, ਠੀਕ ਹੈ, ਕੰਡੈਂਸਰ ਨੂੰ ਚਲੇ ਗਿਆ ਸੰਦੇ, ਇਹ ਵਾਲੀ ਸਕਸ਼ਨ ਪੋਰਟ ਹੈਗੀ। ਜਦੋਂ ਇੱਥੋਂ ਘੁੰਮਿਆ, ਇਹ ਚੱਕਰ ਘੁੰਮੇਗਾ, ਇੱਕ ਸਾਈਡ 'ਤੇ ਥੋੜ੍ਹਾ ਜ਼ਿਆਦਾ ਹੈਗਾ, ਇੱਕ ਸਾਈਡ 'ਤੇ ਘੱਟ ਹੈਗਾ। ਜਦੋਂ ਇਹਨੇ ਟਰਨ ਲਿਆ, ਇੱਥੋਂ ਜਿਹੜੀ ਗੈਸ ਹੈਗੀ ਆ ਸਕਸ਼ਨ ਸ਼ੁਰੂ ਕਰ ਦਿੱਤੀ, ਸਕਸ਼ਨ ਕਰਕੇ ਬਲੇਡ ਬਾਹਰ ਆਉਂਦਾ ਲੱਗਿਆ, ਚੱਕਰ ਘੁੰਮਦਾ ਰਿਹਾ, ਇੱਥੇ ਥੋੜ੍ਹਾ ਜ਼ਿਆਦਾ ਸਪੇਸ ਆ ਜਾਂਦੀ ਇਹਦੇ ਵਿੱਚ, ਬਲੇਡ ਜਿਹੜਾ ਹੈਗਾ ਪੂਰੇ ਦਾ ਪੂਰਾ ਬਾਹਰ ਨੂੰ ਉਹਨਾਂ ਖੁੱਲ ਜਾਏਗਾ। ਸਪਰਿੰਗ ਲੋਡਡ ਬਲੇਡ ਹੈਗੇ ਨੇ, ਇਹ ਘੁੰਮੇਗਾ ਤਾਂ ਗੈਸ ਨੂੰ ਕੰਪਰੈਸ ਕਰਕੇ ਇੱਥੇ ਇਹ ਡਿਸਚਾਰਜ ਪੋਰਟ ਛੱਡ ਦੇਗਾ, ਡਿਸਚਾਰਜ ਪੋਰਟ ਤੋਂ ਅੱਗੇ ਇਹ ਗੈਸ ਬਾਹਰ ਚਲੇ ਜਾਏਗੀ। ਮਤਲਬ ਇਹਦੇ ਵਿੱਚ ਕੀ ਹੈਗਾ, ਜਿਹੜੇ ਰੋਟਰ ਦੇ ਵਿੱਚ ਹੀ ਹੈਗੇ ਬਲੇਡ ਨੇ, ਤਾਂ ਰੋਟਰ ਘੁੰਮਦਾ ਅਤੇ ਨਾਲ ਦੇ ਨਾਲ ਜਿਹੜੇ ਹੈਗੇ ਬਲੇਡ ਵੀ ਘੁੰਮਦੇ ਨੇ, ਬਲੇਡ ਅੱਗੇ ਪਿੱਛੇ ਵੀ ਹੁੰਦੇ ਨੇ ਅਤੇ ਘੁੰਮਦੇ ਵੀ ਹੈਗੇ ਨੇ। ਇਹਨਾਂ ਦੋਹਾਂ ਵਿੱਚ ਜਿਹੜਾ ਹੈਗਾ ਇਹੀ ਡਿਫਰੈਂਸ ਹੈਗਾ ਗਾ। ਜਿਹੜੇ ਇਹਦੇ ਮੇਨ ਪਾਰਟ ਜੇ ਆਪਾਂ ਗੱਲ ਕਰੀਏ, ਜਿਹੜੇ ਐਕਸਟਰਨਲ ਨੇ, ਹੈੱਡ ਆ, ਕਾਸਿੰਗ ਆ, ਉਹ ਜਿਹੜੀ ਕਾਸਟ ਆਇਰਨ ਅਤੇ ਡਕਟਾਇਲ ਆਇਰਨ ਜਾਂ ਸਟੀਲ ਜਾਂ ਸਟੇਨਲੈਸ ਸਟੀਲ ਦੀ ਬਣੀ ਹੁੰਦੀ ਹੈਗੀ ਆ। ਇਹਦੇ ਜਿਹੜੇ ਵੇਨਜ ਜਾਂ ਪੁਸ਼ ਰੋਡ ਜਿਹੜੀਆਂ ਹੈਗੀਆਂ ਨੇ ਰੋਟਰੀ ਕੰਪਰੈਸਰ ਦੀਆਂ, ਉਹ ਕਾਰਬਨ ਗ੍ਰੇਫਾਈਟ ਦੀਆਂ ਬਣੀਆਂ ਹੁੰਦੀਆਂ ਨੇ। ਜਿਹੜੀਆਂ ਐਂਡ ਪਲੇਟਸ ਜਿਹੜੀਆਂ ਹੈਗੀਆਂ ਨੇ, ਉਹ ਵੀ ਕਾਰਬਨ ਗ੍ਰੇਫਾਈਟ ਦੀਆਂ ਬਣੀਆਂ ਹੁੰਦੀਆਂ ਨੇ। ਜਿਹੜੀ ਸਾਫਟ ਸਟੀਲ ਜਿਹੜੀ ਹੈਗੀ ਆ, ਮਕੈਨੀਕਲ ਜਿਹੜੀ ਸੀਲ ਹੁੰਦੀ ਹੈਗੀ, ਇਹਦੇ ਵਿੱਚ ਵਰਤੀ ਜਾਂਦੀ ਹੈਗੀ ਆ, ਜਿਹਦੇ ਵਿੱਚ ਇੰਡਸਟਰੀ ਸਟੈਂਡਰਡ ਦੀ ਕਾਰਟੇਜ ਹੁੰਦੀ ਹੈ ਮਕੈਨੀਕਲ ਸੀਲ ਦੇ ਵਿੱਚ ਪਾਈ ਹੋਈ, ਅਤੇ ਉਹ ਮੈਗਨੈਟਿਕਲੀ ਉਹ ਡਰਾਈਵਨ ਪੰਪ ਦੇ ਨਾਲ ਉਹ ਜਿਹੜੀ ਹੈਗੀ ਆ ਉਹ ਚੱਲਦੀ ਹੈਗੀ ਆ। ਅਤੇ ਅਲੱਗ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਇਹਦੀਆਂ ਪੈਕਿੰਗ ਵੀ ਹੁੰਦੀਆਂ ਹਨ, ਤਾਂ ਕਿ ਜਿਹੜਾ ਕੰਪਰੈਸਰ ਜਿਹੜੀ ਹੈਗੀ ਆ ਲੀਕ ਪਰੂਫ ਹੋ ਕੇ ਕੰਮ ਕਰ ਸਕੇ। ਇਸ ਤੋਂ ਅਗਲਾ ਕੰਪਰੈਸਰ ਜਿਹੜਾ ਆਉਂਦਾ ਹੈਗਾ ਆਪਣਾ ਸਕਰੂ ਟਾਈਪ ਕੰਪਰੈਸਰ ਹੈਗਾ। ਸਕਰੂ ਟਾਈਪ ਕੰਪਰੈਸਰ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਚਿੱਤਰ ਤੋਂ ਜਾਣਦੇ ਹੋ ਜਾਂ ਨਾਮ ਤੋਂ ਸਪਸ਼ਟ ਹੁੰਦਾ ਕਿ ਸਕਰੂ ਟਾਈਪ ਬਣਿਆ ਹੁੰਦਾ ਹੈਗਾ, ਕਿ ਉਹਦੇ ਵਿੱਚ ਉਹਦੇ ਖਾਂਚੇ ਬਣੇ ਹੁੰਦੇ ਹਨ ਜਿਹੜੀਆਂ ਗੈਸ ਜਿਹੜੀ ਗੈਸ ਨੂੰ ਕੰਪਰੈਸ ਕਰਦੀਆਂ। ਮੋਸਟਲੀ ਜਿਹੜੇ ਸਕਰੂ ਟਾਈਪ ਕੰਪਰੈਸਰ ਜਿਹੜੇ ਹੈਗੇ ਨੇ, ਇਹ ਜਿਹੜੀਆਂ ਜ਼ਿਆਦਾ ਵੱਡੀ ਹਾਈ ਕਪੈਸਿਟੀ ਜਿਹੜੇ ਹੈਗੇ ਨੇ ਆਪਣੇ ਇੰਡਸਟਰੀਅਲ ਯੂਨਿਟ ਜਿਹੜੇ ਹੈਗੇ, ਰੈਫ੍ਰਿਜਰੇਸ਼ਨ ਯੂਨਿਟ ਜਿਹੜੇ ਵੱਡੀ ਕਪੈਸਿਟੀ ਦੇ ਹੈਗੇ ਨੇ, ਉਹਨਾਂ ਵਿੱਚ ਵਰਤੇ ਜਾਂਦੇ ਨੇ। ਕੰਮ ਔਖ ਨਹੀਂ ਕਰਦੇ ਨੇ, ਇੱਕ ਪਾਸਿਓਂ ਇਹ ਸੱਕ ਕਰਦੇ ਨੇ ਅਤੇ ਦੂਸਰੇ ਪਾਸਿਓਂ ਇਹ ਡਿਸਚਾਰਜ ਕਰਦੇ ਨੇ, ਅਤੇ ਇਹਨਾਂ ਦੀ ਜਿਹੜੀ ਸਮਰੱਥਾ ਕੰਮ ਕਰਨ ਦੀ ਹੁੰਦੀ ਹੈ, ਸਮਰੱਥਾ ਉਹ ਜ਼ਿਆਦਾ ਹੁੰਦੀ ਹੈ। ਅਤੇ ਵੱਡੇ ਵੱਡੇ ਜਿਹੜੇ ਜਿਹੜੇ ਯੂਨਿਟ ਹੈਗੇ ਨੇ, ਉਹਨਾਂ ਵਿੱਚ ਇਹ ਜਿਹੜੇ ਹੈਗੇ ਨੇ ਸਕਰੂ ਟਾਈਪ ਕੰਪਰੈਸਰ ਜਿਹੜੇ ਹੈਗੇ ਨੇ ਉਹ ਵਰਤੇ ਜਾਂਦੇ ਹਨ। ਇਸ ਤੋਂ ਅਗਲਾ ਹੈਗਾ ਗਾ ਸੈਂਟਰੀਫਿਊਗਲ ਕੰਪਰੈਸਰ। ਸੈਂਟਰੀਫਿਊਗਲ ਕੰਪਰੈਸਰ ਜਿਹੜਾ ਗੈਸ ਨੂੰ ਕੰਪਰੈਸ ਕਰਦਾ ਹੈਗਾ, ਸੈਂਟਰੀਫਿਊਗਲ ਮੋਸ਼ਨ ਦੁਆਰਾ ਕਰਦਾ ਹੈਗਾ। ਜਿਸ ਤਰ੍ਹਾਂ ਤੁਸੀਂ ਚਿੱਤਰ ਵਿੱਚ ਦੇਖ ਰਹੇ ਹੋ ਕਿ ਜਿਹੜੀ ਹੈਗੀ ਆ ਗੈਸ ਆ ਰਹੀ ਹੈ, ਇਨਟੇਕ ਆ ਰਹੀ ਹੈ, ਇਨਟੇਕ ਆ ਕੇ ਇਸ ਤੋਂ ਜਿਹੜਾ ਹੈਗਾ ਬਲੋਰੋ ਦਾ ਜਿਹੜਾ ਹੈਗਾ ਗਾ ਫੈਨ ਅੰਪੈਲਰ ਜਿਹੜਾ ਹੈਗਾ, ਅੰਪੈਲਰ ਉਹ ਗੈਸ ਨੂੰ ਕੰਪਰੈਸ ਕਰ ਰਿਹਾ ਹੈਗਾ। ਇਹ ਵਾਲੇ ਜਿਹੜੇ ਕੰਪਰੈਸਰ ਨੇ, ਸੈਂਟਰੀਫਿਊਗਲ ਕੰਪਰੈਸਰ, ਵੀ ਬਹੁਤ ਜ਼ਿਆਦਾ ਜਿਹੜੀ ਵੱਡੀ ਕਪੈਸਿਟੀ ਦੇ ਆਪਣੇ ਯੂਨਿਟ ਹੈਗੇ ਨੇ ਉਹਨਾਂ ਵਿੱਚ ਵਰਤੇ ਜਾਂਦੇ ਹੈਗੇ ਨੇ। ਜਿਵੇਂ ਕਿ ਇਹ ਇਨਟੇਕ ਹੋ ਗਈ ਆਪਣੀ, ਸਕਸ਼ਨ ਲਾਈਨ ਜਿਹੜੀ ਹੋ ਗਈ ਹੈ, ਅੰਪੈਲਰ ਹੋ ਗਿਆ, ਅਤੇ ਇਹ ਬੈਲੂਟ ਹੋ ਗਿਆ, ਅਤੇ ਇੱਥੋਂ ਇਹਦੀ ਜਿਹੜੀ ਹੈਗੀ ਡਿਸਚਾਰਜ ਪੋਰਟ ਹੈਗੀ, ਜਿਹੜਾ ਹੈਗਾ ਰੈਫ੍ਰੀਜਰੈਂਟ ਜਿਹੜਾ ਆਪਣਾ ਉਹ ਬਾਹਰ ਚਲੇ ਜਾਂਦਾ ਹੈਗਾ। ਇਹਦੇ ਵਿੱਚ ਜਿਹੜਾ ਹੈਗਾ ਕੰਪਰੈਸਰ ਜਿਹੜੀ ਹੈਗੀਆਂ ਵੱਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ, ਜਿੱਥੇ ਆਪਾਂ ਨੂੰ ਬਹੁਤ ਵੱਡੀ ਕਪੈਸਿਟੀ ਵਿੱਚ ਜ਼ਿਆਦਾ ਆਪਾਂ ਨੂੰ ਜਿਹੜੀ ਹੈਗੀ ਆ ਜ਼ਰੂਰਤ ਹੈਗੀ ਆ ਠੰਡ ਦੀ, ਅਤੇ ਉੱਥੇ ਇਹ ਜਿਹੜੇ ਹੈਗੇ ਨੇ ਸੈਂਟਰੀਫਿਊਗਲ ਕੰਪਰੈਸਰ ਵਰਤੇ ਜਾਂਦੇ ਆ। ਉਸ ਤੋਂ ਅੱਗੇ ਆਉਂਦਾ ਹੈਗਾ ਸਕਰੋਲ ਟਾਈਪ ਕੰਪਰੈਸਰ। ਅੱਜ ਕੱਲ੍ਹ ਜਿਹੜੇ ਹੈਗੇ ਨੇ ਸਕਰੋਲ ਟਾਈਪ ਕੰਪਰੈਸਰ ਆਮ ਜਿਹੜੇ ਡੋਮੈਸਟਿਕ ਰੈਫ੍ਰੀਜਰੇਸ਼ਨ ਸਿਸਟਮ 'ਚ ਵੀ ਵਰਤੇ ਜਾਂਦੇ ਹਨ। ਇਹਦੇ ਸਿਸਟਮ 'ਚ ਕੀ ਹੁੰਦਾ, ਇਹਦੇ ਵਿੱਚ ਦੋ ਸਕਰੋਲ ਹੁੰਦੇ ਹਨ। ਜੇ ਤੁਸੀਂ ਦੇਖੋਗੇ, ਇੱਕ ਸਟੇਸ਼ਨਰੀ ਸਕਰੋਲ ਹੋ ਗਿਆ ਜਿਹੜਾ ਹੈਗਾ, ਦੂਜਾ ਮੂਵੇਬਲ ਸਕਰੋਲ ਹੈਗਾ। ਇਹ ਸਕਰੋਲ ਇੱਕ ਦੂਸਰੇ ਦੇ ਵਿੱਚ ਫਿੱਟ ਹੁੰਦੇ ਨੇ। ਜਿਹੜਾ ਸਟੇਸ਼ਨਰੀ ਹੁੰਦਾ ਹੈਗਾ, ਇਹ ਕੇਸਿੰਗ ਦੇ ਨਾਲ ਫਿੱਟ ਹੁੰਦਾ, ਅਤੇ ਦੂਜਾ ਹੈਗਾ ਥੋੜ੍ਹਾ ਮੂਵ ਕਰਦਾ, ਅੱਗੇ ਪਿੱਛੇ ਕਰਦਾ। ਤਾਂ ਉਹ ਇੱਕ ਸਕਰੋਲ ਜਿਹੜਾ ਹੈਗਾ ਗਾ ਮੋਸ਼ਨ ਬਣਾਉਂਦੇ ਹੈਗੇ ਨੇ। ਅਤੇ ਜਿਸ ਤਰ੍ਹਾਂ ਤੁਸੀਂ ਚਿੱਤਰ ਦੇ ਵਿੱਚ ਇਹਦੇ ਵਿੱਚ ਵੀ ਦੇਖ ਰਹੇ ਹੋ ਕਿ ਦੋਨੋਂ ਜਿਹੜੇ ਹੈਗੇ ਨੇ ਸਕਰੋਲ 'ਚ ਇੱਕ ਦੂਸਰੇ ਵਿੱਚ ਫਿੱਟ ਨੇ ਅਤੇ ਕੰਮ ਕਰਦੇ ਨੇ। ਕੰਮ ਕਿਵੇਂ ਕਰਦੇ ਨੇ ਉਹ ਵੀ ਦੇਖਦੇ ਹਾਂ। ਇਹਦੇ ਵਿੱਚ ਵੀ ਸਕਸ਼ਨ ਸਾਈਡ ਜਿਹੜੀ ਹੁੰਦੀ ਹੈ ਨੀਚੇ ਸਾਈਡ 'ਤੇ ਹੁੰਦੀ ਹੈਗੀ ਆ, ਅਤੇ ਜਿਹੜੀ ਗੈਸ ਸੱਕ ਕਰਦੀ ਆ, ਅਤੇ ਉੱਪਰ ਤੋਂ ਟੋਪ ਤੋਂ ਜਿਹੜੀ ਹੁੰਦੀ ਹੈਗੀ ਆ, ਜਿਹੜੀ ਹੈਗੀ ਆ ਤਾਹਾਂ ਤੋਂ ਇਹਦੀ ਡਿਸਚਾਰਜ ਪੋਰਟ ਹੁੰਦੀ ਹੈ। ਅਤੇ ਇਹ ਵਾਲੇ ਜਿਹੜੇ ਹੈਗੇ ਨੇ, ਇਹਦੇ ਸਕਰੋਲ ਜਿਹੜੇ ਹੈਗੇ ਨੇ ਹੁੰਦੇ ਨੇ, ਅਤੇ ਮੋਟਰ ਦੁਆਰਾ ਘੁੰਮਦਾ, ਮੋਟਰ ਦੁਆਰਾ ਘੁੰਮਾ ਕੇ ਉਹ ਸਕਰੋਲ ਨੂੰ ਅੱਗੇ ਪਿੱਛੇ ਕਰਦਾ ਗਾ, ਨਾ ਕਿ ਬਿਲਕੁਲ ਰੋਟਰੀ ਮੋਸ਼ਨ ਦੁਆਰਾ ਉਹ ਕਰਦਾ। ਅੱਗੇ ਪਿੱਛੇ ਘੁੰਮਾਉਣ ਦੇ ਨਾਲ ਉਹਦਾ ਕੀ ਹੁੰਦਾ ਹੈਗਾ, ਇਸ ਤਰ੍ਹਾਂ ਉਹਦਾ ਸਕਰੋਲ ਬਣਦਾ। ਜਦੋਂ ਅੱਗੇ ਪਿੱਛੇ ਕਰਦੇ ਆ ਤਾਂ ਇੱਕ ਜਿਹੜੀ ਹੈਗੀ ਆ, ਇੱਕ ਸਕਰੋਲ ਮਤਲਬ ਜਿਹੜੀ ਹੈਗਾ ਸਕਰੋਲ ਦੇ ਵਿੱਚ ਇਨਟੇਕ ਲੈਂਦੀ ਆ, ਦੋ ਪਾਸਿਓਂ ਉਹ ਇਨਟੇਕ ਲੈ ਕੇ ਅਤੇ ਸੈਂਟਰ ਦੇ ਵਿੱਚੋਂ ਉਹ ਜਿਹੜੀ ਹੈਗੀ ਆ ਉਹ ਡਿਸਚਾਰਜ ਕਰਦੀ ਹੈਗੀ ਆ।
ਇਹਨੂੰ ਥੋੜ੍ਹਾ ਜਿਹਾ ਹੋਰ ਵੀ ਆਪਾਂ ਦੇਖਦੇ ਹਾਂ। ਦੋਨੋਂ ਤੁਹਾਡੇ ਕੋਲ ਜਿਹੜੇ ਹੈਗੇ ਨੇ ਸਕਰੋਲ ਆ ਕੇ ਹੈਗੇ ਨੇ, ਡਰਾਈਵਨ ਸਕਰੋਲ ਅਤੇ ਸਟੇਸ਼ਨਰੀ ਸਕਰੋਲ। ਇਹਦੇ ਵਿੱਚ ਜਿਹੜੇ ਦੋਨੇ ਆ ਇੱਕ ਦੂਜੇ ਵਿੱਚ ਫਿੱਟ ਕੀਤੇ ਹੁੰਦੇ ਨੇ, ਅਤੇ ਜਦੋਂ ਉਹ ਅੱਗੇ ਪਿੱਛੇ ਹੁੰਦਾ ਤਾਂ ਉਹ ਗੈਸ ਨੂੰ ਜਿਹੜਾ ਕੰਪਰੈਸ ਕਰਕੇ ਵਿਚਕਾਰ ਦੀ ਜਿਹੜੀ ਹੈਗੀ ਆ, ਜਿਵੇਂ ਆਪਾਂ ਪਹਿਲੇ ਚਿੱਤਰ ਵਿੱਚ ਦੇਖਿਆ ਸੀਗਾ ਕਿ ਇੱਥੋਂ ਇਨਟੇਕ ਲਏਗਾ ਸਾਈਡਾਂ ਤੋਂ, ਅਤੇ ਉਹ ਵਿਚਕਾਰੋਂ ਜਿਹੜੀ ਸੈਂਟਰ ਦੇ ਵਿੱਚ ਜਦੋਂ ਇਹ ਜਾਏਗਾ ਅੱਗੇ ਪਿੱਛੇ ਹੋਏਗਾ ਤਾਂ ਗੈਸ ਘੁੰਮਦੀ ਘੁੰਮਾਉਂਦੀ ਘੁੰਮਦੀ ਘੁੰਮਾਉਂਦੀ ਉਹਦੇ ਕੋਲ ਵਿੱਚ ਹੋ ਕੇ ਡਿਸਚਾਰਜ ਹੋ ਕੇ ਸੈਂਟਰ ਤੋਂ ਉਹ ਡਿਸਚਾਰਜ ਹੋ ਕੇ ਗੈਸ ਉਹ ਜਿਹੜੀ ਹੈਗੀ ਆ ਕੰਪਰੈਸ ਹੋ ਕੇ ਗੈਸ ਡਿਸਚਾਰਜ ਹੋ ਜਾਏਗੀ ਜੀ। ਇਹ ਤਾਂ ਸੀਗੇ ਆਪਣੇ ਕੋਲ ਕੰਪਰੈਸਰ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਕੰਪਰੈਸਰ ਇੱਕ ਜਿਹੜਾ ਹੈਗਾ ਆਪਾਂ ਨੇ ਚੁਣਨਾ ਕਿਵੇਂ ਆ, ਜੇ ਕੋਈ ਚੀਜ਼ ਬਣਾਉਣੀ ਆ ਆਪਾਂ ਨੇ, ਕੋਈ ਚੀਜ਼ ਤਿਆਰ ਕਰਨੀ ਆ ਜਾਂ ਫਰਿੱਜ ਤਿਆਰ ਕਰਨੀ ਆ ਜਾਂ ਕੋਈ ਏਸੀ ਤਿਆਰ ਕਰਨਾ ਜਾਂ ਕੋਈ ਵੀ ਚੀਜ਼ ਹੈਗੀ ਆ ਜਾਂ ਕਿਸੇ ਇੰਡਸਟਰੀਅਲ ਇਕੁਪਮੈਂਟ ਦੇ ਵਿੱਚ ਲਾਉਣਾ ਹੈਗਾ, ਤਾਂ ਆਪਾਂ ਸਿਲੈਕਸ਼ਨ ਕੀ ਕਰਨੀ ਆ, ਕੁਛ ਪੁਆਇੰਟਸ ਨੇ ਜਿਹੜੀ ਸਭ ਤੋਂ ਪਹਿਲਾਂ ਤਾਂ ਹੈਗਾ ਆਪਾਂ ਕੀ ਚੀਜ਼ ਬਣਾਉਣੀ ਹੈਗੀ ਆ, ਅੰਡਰਸਟੈਂਡ ਦਾ ਐਪਲੀਕੇਸ਼ਨ ਜਿਹੜੀ ਹੈਗੀ ਆ ਉਹਦੇ ਬਣਾਉਣ ਬਾਰੇ ਪੂਰੀ ਆਪਣੇ ਕੋਲ ਜਿਹੜੀ ਹੈਗੀ ਉਹਦੀ ਇਨਫੋਰਮੇਸ਼ਨ ਚਾਹੀਦੀ ਹੈਗੀ ਆ, ਜਿਹੜੀ ਹੈਗੀ ਉਹਦੀ ਪੂਰੀ ਡਿਟੇਲ ਚਾਹੀਦੀ ਹੈਗੀ ਆ, ਰੈਫਰੀਜਰੈਂਟ ਕਿਹੜਾ ਹੈਗਾ, ਅਵੇਲੇਬਲ ਹੈ ਨਹੀਂ ਹੈ, ਈਕੋ ਫ੍ਰੈਂਡਲੀ ਹੈ, ਕੀ ਹੈ ਕੀ ਵਰਤਣਾ ਹੈਗਾ ਉਹ ਹੈ, ਪ੍ਰੈਸ਼ਰ ਆਪਾਂ ਨੂੰ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੇ, ਕਿੰਨੇ ਪ੍ਰੈਸ਼ਰ ਦਾ ਜਿਹੜਾ ਹੈਗਾ, ਐਟਮੋਸਫੀਅਰ ਪ੍ਰੈਸ਼ਰ ਟੈਂਪਰੇਚਰ ਕੀ ਹੈਗਾ ਉੱਥੇ, ਅਤੇ ਆਪਾਂ ਨੂੰ ਉਸ ਹਿਸਾਬ ਨਾਲ ਜਿਹੜਾ ਪ੍ਰੈਸ਼ਰ ਹੈਗਾ ਕਿੰਨਾ ਕੁ ਚਾਹੀਦਾ ਹੈਗਾ, ਠੀਕ ਆ। ਸਾਈਟ ਦਾ ਵੀ ਦੇਖਣਾ ਪੈਣਾ ਹੈਗਾ ਵੀ ਸਾਈਟ ਕਿੱਥੇ ਹੈਗੀ ਆ, ਉੱਥੇ ਸਾਰੀ ਅਪਰੋਚੇਬਲ ਹੈ ਨਹੀਂ ਹੈ, ਸਕਸ਼ਨ ਟੈਂਪਰੇਚਰ ਕੀ ਆ ਕੀ ਨਹੀਂ ਹੈਗਾ, ਇਹ ਸਾਰੀਆਂ ਚੀਜ਼ਾਂ ਆਪਾਂ ਨੋਟ ਕਰਨੀਆਂ ਪੈਣੀਆਂ। ਫਿਰ ਕਿਸ ਕਪੈਸਿਟੀ ਦਾ ਹੈਗਾ, ਤਾਂ ਹੀ ਆਪਾਂ ਉਹ ਕਰਾਂਗੇ, ਅਤੇ ਸਕੋਪ ਆਫ ਸਪਲਾਈ ਜਿਹੜਾ ਹੈਗਾ ਗਾ ਉਹਦੇ ਵਿੱਚ ਵੀ ਦੇਖਣਾ ਹੈਗਾ। ਤੋ ਸਾਰੀਆਂ ਚੀਜ਼ਾਂ ਕਰਨ ਤੋਂ ਪਹਿਲਾਂ ਆਪਾਂ ਕੈਲਕੂਲੇਟ ਕਰਾਂਗੇ ਕੰਪਰੈਸ਼ਨ ਰੇਸ਼ੋ ਜਿਹੜੀ ਹੈਗੀ ਆ ਉਹ ਕਰਾਂਗੇ ਵੀ ਕੀ ਕੰਪਰੈਸਰ ਵਰਤਦੇ ਹਾਂ ਕੀ ਨਹੀਂ ਵਰਤਦੇ ਹੈਗੇ, ਅਤੇ ਉਸ ਲਈ ਆਪਾਂ ਨੇ ਜਿਹੜਾ ਹੈਗਾ ਗਾ ਉਹਦੇ ਲਈ ਆਪਾਂ ਚੂਜ਼ ਕਰਨਾ ਹੈਗਾ ਕੰਪਰੈਸਰ ਦੀ ਸਭ ਤੋਂ ਪ੍ਰੋਪਰ ਲੈ ਕੇ ਸਾਰੀ ਕੈਲਕੂਲੇਸ਼ਨ ਕਰਨੀ ਹੈਗੀ ਆ। ਉਸ ਤੋਂ ਜਿਹੜਾ ਹੈਗਾ ਅਗਲਾ ਸਟੈਪ ਜਿਹੜਾ ਆਉਣਾ ਹੈਗਾ ਕਿ ਸਿੰਗਲ ਜਾਂ ਡਬਲ ਸਟੇਟ ਕੰਪਰੈਸਰ ਵਰਤਣਾ ਹੈਗਾ ਆਪਾਂ ਨੇ, ਇਹ ਖਿਆਲ ਰੱਖਣਾ ਪੈਣਾ ਹੈਗਾ ਆਪਾਂ ਨੂੰ ਕਿਹੜਾ ਵਰਤਣਾ ਕਿਹੜਾ ਨਹੀਂ ਹੈ, ਕਸਟਮਰ ਜਾਂ ਜਿਹੜਾ ਵੀ ਹੈਗਾ ਐਂਡ ਯੂਜ਼ਰ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਉਹ ਚਾਹੁੰਦਾ ਹੈਗਾ ਕਿ ਨਹੀਂ ਚਾਹੁੰਦਾ ਹੈਗਾ ਹੈਗਾ। ਫਿਰ ਡਿਸਚਾਰਜ ਟੈਂਪਰੇਚਰ ਜਿਹੜਾ ਹੈਗਾ ਗਾ ਉਹ ਵੀ ਆਪਾਂ ਨੂੰ ਨੋਟ ਕਰਨਾ ਚਾਹੀਦਾ ਹੈਗਾ ਕਿ ਉੱਥੇ ਜਿਹੜਾ ਬਾਹਰਲਾ ਟੈਂਪਰੇਚਰ ਐਟਮੋਸਫੇਰਿਕ ਟੈਂਪਰੇਚਰ ਕਿੰਨਾ ਹੈ ਕਿੰਨਾ ਨਹੀਂ, ਇਸ ਨਾਲ ਕਿੰਨੇ ਟੈਂਪਰੇਚਰ ਤੱਕ ਆਪਣੇ ਡਿਸਚਾਰਜ ਟੈਂਪਰੇਚਰ ਤੱਕ ਆਪਣਾ ਉਹ ਸਿਸਟਮ ਚੱਲਣਾ ਚਾਹੀਦਾ ਹੈਗਾ। ਵੋਲਿਓਮੀਟ੍ਰਿਕ ਐਫੀਸ਼ੀਐਂਸੀ ਵੀ ਇਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਹੈਗੀ ਆ, ਨੋਟ ਕਰਨੀ ਪੈਣੀ ਹੈਗੀ ਆ ਤਾਂ ਕਿਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਹੈਗੀ, ਤਾਂ ਹੀ ਆਪਾਂ ਇੱਕ ਕੰਪਰੈਸਰ ਜਿਹੜਾ ਹੈਗਾ ਗਾ ਉਹ ਕੋਈ ਚੁਣ ਸਕਦੇ ਹੈਗੇ ਆ। ਪਿਸਟਨ ਡਿਸਪਲੇਸਮੈਂਟ ਵੀ ਜਿਹੜੀ ਹੈਗੀ ਆ ਉਹ ਵੀ ਆਪਾਂ ਨੂੰ ਖਿਆਲ ਰੱਖਣਾ ਪੈਣਾ ਹੈਗਾ, ਤਾਂ ਕਿ ਆਪਾਂ ਉਹਨੂੰ ਜਿਹੜਾ ਹੈਗਾ ਪ੍ਰੋਪਰ ਉਹਦੀ ਆਪਾਂ ਜਿਹੜੀ ਹੈਗੀ ਆ ਚੂਜ਼ ਜਿਹੜਾ ਹੈਗਾ ਉਹਨੂੰ ਕੰਪਰੈਸਰ ਨੂੰ ਕਰ ਸਕੀਏ। ਉਸ ਤੋਂ ਇਲਾਵਾ ਉਹਦੇ ਆਰ ਪੀ ਐਮ ਜਿਹੜੇ ਹੈਗੇ ਨੇ ਐਕਚੁਅਲ ਆਰ ਪੀ ਐਮ ਕਿੰਨੇ ਹੋਣਗੇ ਉਹ ਵੀ ਆ, ਅਤੇ ਪਾਵਰ ਦੀ ਰਿਕੁਆਇਰਮੈਂਟ ਰਿਕੁਆਇਰ ਜਿਹੜੀ ਹੈਗੀ ਆ ਕਿਸ ਤਰ੍ਹਾਂ ਦੀ ਹੈਗੀ ਆ, ਜਨਸੈਟ 'ਚ ਚੱਲਣਾ ਹੈਗਾ ਜਾਂ ਆਪਾਂ ਨੂੰ ਜਿਹੜੀ ਹੈਗੀ ਆ ਪੀ ਐੱਸ ਸੀ ਦੀ ਸਪਲਾਈ ਜਿਹੜੀ ਹੈਗੀ ਆ ਸਟੇਟ ਇਲੈਕਟ੍ਰਿਸਿਟੀ ਬੋਰਡ ਦੀ ਸਪਲਾਈ ਆ ਰਹੀ ਹੈਗੀ ਆ ਕਿਸ ਤਰ੍ਹਾਂ ਦੀ, ਸਿੰਗਲ ਫੇਸ ਹੈ ਥ੍ਰੀ ਫੇਸ ਹੈ, ਉਹ ਵੀ ਦੇਖਣਾ ਆਪਾਂ ਨੂੰ ਪੈਣਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਧਿਆਨ ਵਿੱਚ ਰੱਖਦੇ ਹੋਏ ਤਾਂ ਹੀ ਕਿਸੇ ਸਿਸਟਮ ਦੇ ਲਈ ਆਪਾਂ ਇੱਕ ਕੰਪਰੈਸਰ ਨੂੰ ਚੁਣ ਸਕਦੇ ਹਾਂ, ਚੁਣ ਕੇ ਆਪਾਂ ਉਹਨੂੰ ਜਿਹੜਾ ਹੈਗਾ ਆਪਣਾ ਸਿਸਟਮ ਜਿਹੜਾ ਹੈਗਾ ਅੱਗੇ ਉਹ ਚਲਾ ਸਕਦੇ ਹਾਂ। ਇਹ ਤਾਂ ਸੀ ਥੋੜ੍ਹੀ ਜਾਣਕਾਰੀ। ਹੁਣ ਇੱਕ ਜਿਹੜੀ ਹੈਗੀ ਆ ਬਹੁਤ ਹੀ ਭਿਅੰਕਰ ਜਿਹੜੀ ਮਹਾਂਮਾਰੀ ਆਪਣੇ ਕੋਲ ਫੈਲੀ ਹੋਈ ਹੈ, ਉਸ ਤੋਂ ਵੀ ਬਚਾਅ ਕਰਨਾ ਚਾਹੀਦਾ ਹੈਗਾ ਆਪਾਂ ਨੂੰ, ਕਿਉਂਕਿ ਜੇ ਆਪਾਂ ਬਚਾਅ ਕਰਾਂਗੇ ਤਾਂ ਹੀ ਆਪਾਂ ਦੂਸਰੇ ਦਾ ਬਚਾਅ ਕਰ ਸਕਦੇ ਹੈਗੇ ਹਾਂ। ਜੋ ਵੀ ਜਿਸ ਵੀ ਸਟੇਟ ਗੌਰਮੈਂਟ ਜਾਂ ਸੈਂਟਰਲ ਗੌਰਮੈਂਟ ਵੱਲੋਂ ਜੋ ਵੀ ਆਪਾਂ ਨੂੰ ਹਦਾਇਤਾਂ ਹੈਗੀਆਂ ਨੇ ਉਹ ਆਪਾਂ ਨੂੰ ਅਪਣਾਉਣੀਆਂ ਚਾਹੀਦੀਆਂ ਹੈਗੀਆਂ ਨੇ, ਵਾਰ ਵਾਰ ਜਿਹੜੀਆਂ ਹੈਗੀਆਂ ਗੌਰਮੈਂਟ ਵੱਲੋਂ ਆਪਾਂ ਨੂੰ ਆਉਂਦੀਆਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਬਹੁਤ ਘੱਟ ਜਿੱਥੇ ਤੁਹਾਡਾ ਸਰਦਾ ਹੈਗਾ ਵੀ ਬਾਹਰ ਨਹੀਂ ਜਾਣਾ ਉੱਥੇ ਤਾਂ ਹੀ ਜਾਓ, ਇਕੱਠ ਤੋਂ ਬਚੋ, ਬਹੁਤ ਜ਼ਿਆਦਾ ਇਕੱਠ ਵਿੱਚ ਨਹੀਂ ਜਾਣਾ ਹੈਗਾ, ਬਾਹਰ ਦੀਆਂ ਚੀਜ਼ਾਂ ਖਾਣ ਪੀਣ ਦਾ ਜਿਹੜਾ ਬਹੁਤ ਧਿਆਨ ਰੱਖੋ। ਜੇ ਇਕੱਠ ਵਿੱਚ ਜਾਵਾਂਗੇ ਤਾਂ ਆਪਾਂ ਨੂੰ ਇਹ ਨਹੀਂ ਪਤਾ ਕਿਹੜੇ ਬੰਦੇ ਨੂੰ ਇਹ ਡਿਜੀਜ਼ ਹੈ ਕਿ ਨਹੀਂ ਹੈਗਾ, ਉਹ ਅਫੈਕਟਡ ਹੈ ਕਿ ਨਹੀਂ ਹੈ, ਹੋਰ ਨਾ ਕਰੀਏ ਕਿ ਆਪਾਂ ਨੂੰ ਨਹੀਂ ਹੈ, ਸਪੋਜ਼ ਕਿਸੇ ਨੂੰ ਹੋਵੇ ਜਾਂ ਆਪਾਂ ਨੂੰ ਹੋਵੇ ਆਪਾਂ ਕਿਸੇ ਨੂੰ ਬਿਮਾਰੀ ਦੇ ਆਈਏ। ਇਸ ਤੋਂ ਬਚਾਉਣ ਲਈ ਜਿੰਨਾ ਜ਼ਰੂਰਤ ਹੋਵੇ ਘੱਟ ਤੋਂ ਘੱਟ ਆਪਣਾ ਜਿਹੜਾ ਹੈਗਾ ਉਹ ਤੁਹਾਨੂੰ ਬਾਹਰ ਜਾਣਾ ਚਾਹੀਦਾ ਹੈਗਾ ਗਾ, ਬਾਹਰ ਜਾਣ ਤੋਂ ਬਚਣਾ ਚਾਹੀਦਾ ਹੈਗਾ ਗਾ। ਠੀਕ ਆ, ਜਦੋਂ ਵੀ ਤੁਸੀਂ ਬਾਹਰੋਂ ਕਿਤੇ ਜਾਂਦੇ ਹੋ ਜਾਂ ਘਰ ਵਿੱਚ ਜਾਂਦੇ ਹੋ ਤਾਂ ਆਪਣੇ ਸਾਰੇ ਜਿਹੜੇ ਕੱਪੜੇ ਹੈਗੇ ਨੇ ਉਹ ਹੱਥ ਧੋਣੇ ਚਾਹੀਦੇ ਹੈਗੇ ਨੇ, ਹੱਥ ਵਾਰ ਵਾਰ ਧੋਣੇ ਚਾਹੀਦੇ ਨੇ, ਕੱਪੜੇ ਵੀ ਧੋਣੇ ਚਾਹੀਦੇ, ਵਾਰ ਵਾਰ ਨਹਾਉਣਾ ਵੀ ਚਾਹੀਦਾ ਤਾਂ ਕਿ ਉਹ ਬਿਮਾਰੀ ਜਿਹੜੀ ਹੈਗੀ ਸਪਰੈਡ ਹੋਣ ਤੋਂ ਬਚੇ। ਹਰ ਦਮ ਜਦੋਂ ਬਾਹਰ ਜਾਣਾ ਹੈਗਾ ਤਾਂ ਮਾਸਕ ਲਾ ਕੇ ਜਾਣਾ ਹੈਗਾ, ਆਪ ਵੀ ਬਚੋ ਅਤੇ ਦੂਸਰਿਆਂ ਨੂੰ ਵੀ ਬਚਾਓ, ਅਤੇ ਜਿਹੜੀ ਹੈਗਾ ਸੋਸ਼ਲ ਡਿਸਟੈਂਸ ਜਿਹੜੀ ਹੈਗੀ ਆਪਸੀ ਦੂਰੀ ਜਿਹੜੀ ਹੈਗੀ ਆ, ਜਿਹਨੀ ਗੌਰਮੈਂਟ ਨੇ ਰਿਕਮੈਂਡ ਕੀਤੀ ਆ 2 ਮੀਟਰ ਹੈ ਜਿਹੜੀ ਹੈਗੀ ਆ, ਉਹ ਦੂਰੀ ਤੋਂ ਹੀ ਕੰਮ ਚਲਾਓ,
ਤਾਂ ਕਿ ਆਪਾਂ ਜਿਹੜਾ ਹੈਗਾ ਗਾ ਇਸ ਬਿਮਾਰੀ ਤੋਂ ਵੀ ਕੰਟਰੋਲ ਕਰ ਸਕੀਏ ਤੇ ਆਪਾਂ ਜਿਹੜੀ ਬਿਮਾਰੀ ਨੂੰ ਫੈਲਣ ਤੋਂ ਰੋਕ ਸਕੀਏ, ਕਿਉਂਕਿ ਵੈਸੇ ਹੀ ਹੁਣ ਜਿਹੜਾ ਨਮੀ ਵਾਲਾ ਮੌਸਮ ਆ ਗਿਆ ਇਹਦੇ ਵਿੱਚ ਹੋਰ ਵੀ ਬਿਮਾਰੀਆਂ ਨੇ, ਉਹਨਾਂ ਤੋਂ ਵੀ ਬਚਾਅ ਕਰਨਾ ਹੈਗਾ ਤੇ ਆਪਾਂ ਨੇ ਕੋਰੋਨਾ ਤੋਂ ਵੀ ਬਚਾਅ ਕਰਨਾ ਹੈਗਾ ਜੀ। ਧੰਨਵਾਦ। ਪਰ ਕਿਸੇ ਦਾ ਜੇ ਕੋਈ ਸਵਾਲ ਹੋਵੇ ਉਹ ਆਪਾਂ ਕੁਸ਼ਚਨ ਤੁਸੀਂ ਪੁੱਛ ਸਕਦੇ ਹੋ ਜੀ। ਹੈਲੋ, ਕਿਸੇ ਦਾ ਕੋਈ ਸਵਾਲ ਹੋਵੇ ਜੀ ਪੁੱਛ ਸਕਦੇ ਹੋ ਸਰ। ਹੈਲੋ, ਹੈਲੋ, ਆਪਣੇ ਆਪ ਨੂੰ ਅਨਮਿਊਟ ਕਰਕੇ ਸਵਾਲ ਪੁੱਛ ਲਓ ਜੀ, ਕਿਸੇ ਨੇ ਕੋਈ ਕੁਐਰੀ ਹੋਵੇ, ਐਨੀਬਾਡੀ। ਓਕੇ ਸਰ, ਕਿਸੇ ਦਾ ਕੋਈ ਸਵਾਲ ਹੋਵੇ ਪੁੱਛ ਸਕਦੇ ਹੋ ਜੀ। ਸਰ, ਸਰ, ਆਈ ਐਮ ਲਕਸ਼ਮੀਕਾਂਤ, ਟ੍ਰੇਨਿੰਗ ਆਫਿਸਰ। ਹੈਲੋ ਸਰ, ਬੋਲੀਏ ਸਰ। Can I speak in English, sir? I don't know Hindi or Punjabi. Sure, sir, you can speak in English. Okay, sir, it is very impressive presentation by Gurpinder Singh. So, congratulations and very thank you for good information to the trainees. We joined, 43 members who have joined to your session. The PPT is in English. It is very useful and little disturbance in audio. Because of the network problem. Thank you, sir. Thank you very much. Thank you for your comment, sir. Thank you so much. Okay, please request to send this my email, sir. I will contact you. Okay, sir. I will send you. You can send me your email, mail ID, sir. Okay, sir. Thank you. Thank you very much. Thank you. Thank you. Sir, next time, please inform me, sir, when you are taking class. I will inform my students to join. Okay. It's very nice presentation. Congratulations. Thank you. Koi hor ji, kise hor da sawal hove ji? Koi hor kise da sawal hove ji? ਰਵਿੰਦਰ ਜੀ, ਹੋਰ ਕਿਸੇ ਦਾ ਸਵਾਲ ਹੈ ਜੀ? ਸਰ, ਏਸੀ ਵਿੱਚ ਕਿਹੜੀ ਗੈਸ ਵਰਤੀ ਜਾਂਦੀ ਹੈ ਕੰਪਰੈਸ਼ਰ ਦੇ? ਕਾਮਨ ਆਉਂਦੇ ਨੇ ਜੀ, ਅੱਜ ਕੱਲ ਜਿਹੜੇ ਹੈਗੇ ਨੇ 134 ਏ ਤੋਂ ਲੈ ਕੇ ਜਿਹੜੀਆਂ ਨਵੀਆਂ ਨਵੀਆਂ ਗੈਸਾਂ ਆ ਗਈਆਂ ਹੈਗੀਆਂ ਨੇ ਉਹ ਆ ਗਈਆਂ ਨੇ। ਇਹ ਡਿਪੈਂਡ ਕਰਦਾ ਕੰਪਰੈਸਰ ਤੇ, ਤੁਸੀਂ ਕਿਹੜਾ ਕੰਪਰੈਸਰ ਚੁਣਿਆ ਹੈਗਾ। ਅੱਛਾ ਜੀ, ਤੇ ਸਾਰੀਆਂ ਗੈਸਾਂ ਇਕੋ ਫ੍ਰੈਂਡਲੀ ਹੁੰਦੀਆਂ ਨੇ? ਨਹੀਂ ਸਰ, ਇਹਦੇ ਵਿੱਚ ਸਾਰੀਆਂ ਗੈਸਾਂ ਇਕੋ ਫ੍ਰੈਂਡਲੀ ਨਹੀਂ ਹੈਗੀਆਂ। ਜਿਹੜੀਆਂ ਪਹਿਲਾਂ 22 ਸੀ ਜਾਂ 12 ਨੰਬਰ ਗੈਸਾਂ ਜਿਹੜੀਆਂ ਨੇ ਉਹ ਜਿਹੜੀਆਂ ਹੈਗੀਆਂ ਨੇ ਗੌਰਮੈਂਟ ਨੇ ਬੈਨ ਲਗਾ ਦਿੱਤਾ ਹੈਗਾ ਤੇ ਕੰਪਰੈਸਰ ਜਿਹੜੀ ਮੈਨੂਫੈਕਚਰਿੰਗ ਹੋ ਰਹੀ ਹੈ ਇਕੋ ਫ੍ਰੈਂਡਲੀ, ਜਾਂ ਜਿਹੜੀਆਂ ਆਪਣੇ ਓਜ਼ੋਨ ਲੇਅਰ ਨੂੰ ਜਿਹੜਾ ਘੱਟ ਨੁਕਸਾਨ ਪਹੁੰਚਾ ਰਹੀਆਂ ਨੇ ਉਹੀ ਜਿਹੜੀਆਂ ਹੈਗੀਆਂ ਸਿਸਟਮ ਦੇ ਵਿੱਚ ਆ ਰਹੀਆਂ ਨੇ ਗੈਸਾਂ ਜੀ। ਇਸ ਲਈ ਉਹ ਜਿਹੜੀ ਹੈਗੀ ਆ, ਜਿੰਨੇ ਵੀ ਤੁਸੀਂ ਜਿਹੜੇ ਹੈਗੇ ਨੇ ਠੀਕ ਕਰਦੇ ਹੋ ਜਾਂ ਰਿਪੇਅਰ ਕਰਦੇ ਹੋ ਜਾਂ ਕਰਨ ਜਾ ਰਹੇ ਹੋ, ਸਭ ਤੋਂ ਪਹਿਲਾਂ ਉਹਦੀ ਨੇਮ ਪਲੇਟ ਦੇਖੋ। ਨੇਮ ਪਲੇਟ ਤੇ ਦੇਖੋ ਕਿ ਉਹਦੇ ਵਿੱਚ ਕਿਹੜੀ ਗੈਸ ਹੈਗੀ ਆ। ਕਈ ਵਾਰੀ ਕੀ ਹੁੰਦਾ ਕਿ ਉਸ ਜੂਨ ਦੇ ਉੱਤੇ ਨੇਮ ਪਲੇਟ ਨਹੀਂ ਲੱਗੀ ਹੁੰਦੀ, ਫਿਰ ਤੁਸੀਂ ਨੈਕਸਟ ਸਟੈਪ ਕੀ ਕਰਨਾ ਹੈਗਾ, ਕੰਪਰੈਸਰ ਕਿਹੜਾ ਹੈਗਾ। ਜੇ ਤੁਸੀਂ ਉਹ ਕੰਪਰੈਸਰ ਦਾ ਉਹ ਮਾਡਲ ਤੁਸੀਂ ਸਿਲੈਕਟ ਕਰਕੇ ਨੈਟ ਤੇ ਸਰਚ ਕਰਦੇ ਹੋ ਤਾਂ ਤੁਹਾਨੂੰ ਉਹ ਵੀ ਆ ਜਾਏਗਾ ਵੀ ਇਹ ਮਾਡਲ ਦੇ ਤੇ ਇਹਦੇ ਕੰਪਰੈਸਰ ਦੇ ਵਿੱਚ ਕਿਹੜੀ ਗੈਸ ਹੈਗੀ ਆ। ਉਹੀ ਗੈਸ ਤੁਸੀਂ ਜਿਹੜੀ ਹੈਗੀ ਆ ਉਹੀ ਰਿਕਮੈਂਡਡ ਜਿਹੜੀ ਹੈਗੀ ਆ ਉਹੀ ਗੈਸ ਰੀਫਿਲ ਕਰਨੀ ਹੈਗੀ ਆ, ਦੂਸਰੀ ਗੈਸ ਕੋਈ ਤੁਸੀਂ ਰੀਫਿਲ ਨਹੀਂ ਕਰਨੀ ਹੈਗੀ। ਠੀਕ ਹੈ, ਇਹ ਜ਼ਰੂਰ ਧਿਆਨ ਰੱਖਣਾ ਹੈਗਾ ਕਿਉਂਕਿ ਅੱਜ ਕੱਲ੍ਹ ਐਕਸੀਡੈਂਟ ਜਿਹੜੇ ਹੈਗੇ ਨੇ ਉਹ ਇਸੇ ਵਜ੍ਹਾ ਕਰਕੇ ਹੋ ਰਹੇ ਨੇ ਕਿਉਂਕਿ ਸਿਸਟਮ ਦੇ ਵਿੱਚ ਗੈਸ ਕੋਈ ਹੋਰ ਮਕੈਨਿਕ ਜਾਂਦਾ ਹੈ ਕਿ ਆਪਾਂ ਚੈੱਕ ਫਰੀਦਾਬਾਦ ਇੱਕ ਪਰਸੋਂ ਚੌਥ ਹੋਇਆ ਹੈਗਾ ਬਲਾਸਟ, ਉਹ ਬੱਚਿਆਂ ਦੀ ਗਲਤੀ ਸੀਗੀ, ਉਹਨਾਂ ਵਿੱਚ ਰੈਫਰੀਜੈਂਟ ਉਹਨਾਂ ਨੇ ਹੋਰ ਐਡ ਕਰਤਾ। ਠੀਕ ਹੈ, ਉਸ ਤੋਂ ਪਹਿਲਾਂ ਜੋ ਰੈਫਰੀਜੈਂਟ ਜੋ ਵਿੱਚ
ਯੂਜ਼ ਕਰਦੇ ਆ ਉਸ ਤੋਂ ਪਹਿਲਾਂ ਜਿਹੜੀ ਉਹਦੀ ਵੈਕਿਊਮ ਹੈ ਉਹ ਵੀ ਪ੍ਰੋਪਰ ਕਰਨਾ ਚਾਹੀਦਾ ਤੁਹਾਨੂੰ। ਹਾਂਜੀ ਸਰ ਵੈਕਿਊਮ ਤਾਂ ਚਾਹੀਦੀ ਹੁੰਦੀ ਹੈ, ਵੀ ਲੀਕੇਜ ਨਹੀਂ ਪ੍ਰੋਬਲਮ ਪਤਾ ਲੱਗ ਜਾਂਦੀ ਹੈ ਵੈਕਿਊਮ ਨਾਲ ਸਰ। ਉਹ ਮਤਲਬ ਜਿਹੜੀ ਹੈਗੀ ਆ ਵੈਕਿਊਮ ਪ੍ਰੋਪਰ ਕਰੋ, ਜਿਹੜੀ ਗੈਸ ਤੁਸੀਂ ਲੀਕੇਜ ਫਾਈਂਡ ਆਊਟ ਕਰਨ ਦੇ ਲਈ ਚਾਰਜ ਕੀਤੀ ਹੈਗੀ, ਜਿਹੜਾ ਜੋ ਵੀ ਕੀਤਾ ਹੈਗਾ ਤੁਸੀਂ, ਵੈਸੇ ਤਾਂ ਜਿਹੜੀ ਹੈਗੀ ਆ ਡਰਾਈ ਨਾਈਟ੍ਰੋਜਨ ਆਪਾਂ ਯੂਜ ਕਰਦੇ ਹਾਂ, ਕਈ ਵਾਰੀ ਆਪਾਂ ਕੰਪਰੈਸ ਏਅਰ ਵੀ ਯੂਜ ਕਰ ਦਿੰਦੇ ਹੋ। ਹਾਂਜੀ ਕੰਪਰੈਸ ਏਅਰ ਯੂਜ ਕਰਦੇ ਹਾਂ, ਲੀਕ ਲੱਭਣ ਲਈ ਯੂਜ ਕਰਦੇ ਹਾਂ, ਉਹ ਬਹੁਤ ਖਤਰਨਾਕ ਹੁੰਦੀ ਹੈ। ਇਸ ਲਈ ਪਲੀਜ਼ ਜਿਹੜੀ ਹੈਗੀ ਆ ਜਦੋਂ ਤੁਸੀਂ ਲੀਕ ਲੱਭਣ ਲਈ ਯੂਜ ਕਰਨੀ ਹੈਗੀ ਆ ਤਾਂ ਡਰਾਈ ਨਾਈਟ੍ਰੋਜਨ ਹੀ ਯੂਜ ਕਰੋ, ਤਾਂ ਕਿ ਉਹ ਪ੍ਰੋਪਰਲੀ ਫਿਰ ਕਰਨਾ ਹੈਗਾ ਉਹਨੂੰ ਪ੍ਰੋਪਰਲੀ ਉਹਨੂੰ ਵੈਕੂਮਾਈਜ਼ ਕਰੋ। ਵੈਕੂਮਾਈਜ਼ ਕਰਕੇ ਉਹਨੂੰ ਪ੍ਰੋਪਰ ਵੈਕੂਮ ਕਰਕੇ ਫਿਰ ਗੈਸ ਜਿਹੜਾ ਰੈਫਰੀਜੈਂਟ ਹੈਗਾ ਫਿਰ ਉਹਦੇ ਵਿੱਚ ਪਾਓ, ਫਿਰ ਕੋਈ ਉਹਦਾ ਨੁਕਸਾਨ ਨਹੀਂ ਹੋਏਗਾ ਆਪਾਂ ਨੂੰ। ਸਭ ਤੋਂ ਪਹਿਲਾਂ ਸਾਵਧਾਨੀ ਜ਼ਰੂਰੀ ਹੈ। ਹੋਰ ਸਰ ਕਿਸੇ ਦਾ ਸਵਾਲ? ਥੈਂਕ ਯੂ ਸਰ। ਹਾਂਜੀ ਹੋਰ ਕਿਸੇ ਦਾ ਸਵਾਲ ਕਿਸੇ ਨੇ ਪੁੱਛਣਾ ਹੋਵੇ ਜੀ? ਠੀਕ ਹੈ ਸਰ, ਓਕੇ ਸਰ, ਥੈਂਕ ਯੂ ਸੋ ਮਚ। ਹੈਲੋ, ਹਾਂਜੀ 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 ਸਰ, ਸਤਿ ਸ਼੍ਰੀ ਅਕਾਲ ਜੀ। ਜੀ ਪੁੱਛੋ ਜੀ। ਸਰ ਮੁਹੰਮਦ ਮੁਸਤਫਾ ਜੀ, ਆ ਰਹੇ ਸੀ ਆਈਟੀਆਈ ਲੁਧਿਆਣਾ ਤੋਂ ਜੀ। ਸਰ ਜਿੱਦਾਂ ਨਾ ਨਵੇਂ ਏਸੀ ਦੇ ਅੰਦਰ ਪ੍ਰੋਬਲਮ ਆਉਂਦੀ ਹੈ ਕਿ ਜ਼ਿਆਦਾਤਰ ਕਿ ਜਿੱਥੇ ਇੰਡਸਟਰੀ ਏਰੀਆ ਜਾਂ ਕੋਲ ਨਾਲਾ ਵਗੈਰਾ ਪੈਂਦਾ ਹੈਗਾ ਕੋਈ, ਹਾਂਜੀ ਹਾਂ, ਉੱਥੇ ਲੀਕੇਜ ਦੀ ਸਰ ਬਹੁਤ ਪ੍ਰੋਬਲਮ ਆਉਂਦੀ ਹੈਗੀ, ਉਹਦਾ ਸਰ ਕੋਈ ਸੋਲੂਸ਼ਨ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਆਲੇ ਦੁਆਲੇ ਕੋਈ ਨਾਲਾ ਹੈਗਾ? ਹਾਂਜੀ ਹਾਂਜੀ, ਨਾਲੇ ਦੇ ਵਿੱਚ ਮੈਕਸੀਮਮ ਗੰਦਗੀ ਕੈਮੀਕਲ ਬਹੁਤ ਕੁਛ ਰਿਐਕਸ਼ਨ ਜਿਹੜੀਆਂ ਕਰਦੀਆਂ ਹੈਗੀਆਂ ਨੇ। ਹਾਂਜੀ ਹਾਂਜੀ ਹਾਂਜੀ, ਮਿੱਟੀ ਦੇ ਨਾਲ ਜਾਂ ਹਵਾ ਦੇ ਨਾਲ ਜਿਹੜੀ ਉਹ ਤੇ ਡਸਟ ਦੇ ਨਾਲ ਜਿਹੜੀ ਉਸਦੇ ਆਊਟਡੋਰ ਯੂਨਿਟ ਬਾਹਰ ਲਗਾਇਆ ਹੁੰਦਾ ਉਹ ਤੇ ਜੰਮ ਜਾਂਦੀ ਹੈ ਤੇ ਫਿਰ ਉਹ ਕੈਮੀਕਲ ਰਿਐਕਸ਼ਨ ਕਰਦੀ ਹੈ, ਕਿਉਂਕਿ ਬਹੁਤ ਸਾਰੇ ਕੈਮੀਕਲ ਜਿਹੜੇ ਹੈਗੇ ਨੇ ਆਪਣੇ ਉਹ ਨਾਲੇ 'ਚ ਬਹਿ ਕੇ ਜਾ ਰਹੇ ਨੇ, ਉਹਦੇ ਵਿੱਚ ਨਾਲ ਕਿਸੇ ਵੀ ਕਾਰਨ ਉਹ ਆਪਣੇ ਉਹ ਯੂਨਿਟ 'ਤੇ ਆ ਗਏ ਤਾਂ ਉਹਨੂੰ ਖਰਾਬ ਕਰਨੇ, ਉਸ ਲਈ ਉਹ ਤੋਂ ਬਚਣ ਦੇ ਲਈ ਜਿਹੜਾ ਹੈਗਾ ਗਾ ਜਿਹੜਾ ਆਊਟਡੋਰ ਯੂਨਿਟ ਹੈਗਾ ਉਹਨੂੰ ਤੋਂ ਪਹਿਲਾਂ, ਮਤਲਬ ਜੇ ਕਹੀਏ 6 ਮਹੀਨੇ ਬਾਅਦ ਸਰਵਿਸ ਕਰਦੇ ਹਾਂ ਆਊਟਡੋਰ ਯੂਨਿਟ ਦੀ, ਨਹੀਂ ਉਹਦੀ ਜਿਹੜੀ ਸਰਵਿਸ ਹੈਗੀ ਆ 2 ਜਾਂ 3 ਮਹੀਨੇ ਬਾਅਦ ਜਾਂ ਉਹਨੂੰ ਬਾਅਦ ਹਰ ਇੱਕ ਮਹੀਨੇ ਬਾਅਦ ਕਰੋ, ਉਹਨੂੰ ਦੱਸੋ ਕਸਟਮਰ ਨੂੰ ਵੀ ਇਹਦੀ ਆਹ ਦਿੱਕਤ ਆਏਗੀ, ਆਹ ਵਾਲੀ ਜਿਹੜੀ ਡਸਟ ਬਾਹਰੋਂ ਆ ਕੇ ਮਿੱਟੀ ਧੂੜ ਦੇ ਕਣ ਜਿਹੜੇ ਆਉਂਦੇ ਨੇ ਤੋ ਇਹਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨੂੰ ਜਿਹੜਾ ਸਾਫ਼ ਸਫ਼ਾਈ ਦਾ ਜਿਹੜਾ ਹੈਗਾ ਥੋੜ੍ਹੀ ਜਿਹੜੀ ਪੀਰੀਓਡਿਕਲ ਜਿਹੜੀ ਉਹਦੀ ਹੈਗੀ ਆ ਆਪਣੀ ਸਰਵਿਸ ਉਹ ਥੋੜ੍ਹੀ ਜਲਦੀ ਕਰਨੀ ਪਏਗੀ ਆਊਟਡੋਰ ਯੂਨਿਟ ਦੀ, ਗਲ ਜਾਂਦੀਆਂ ਨੇ ਤੋ ਗਲਣ ਕਰਕੇ ਉਹ ਜਿਹੜੀਆਂ ਹੈਗੀਆਂ ਬਹੁਤ ਜਲਦੀ ਉਹ ਜਿਹੜਾ ਖਰਾਬ ਹੋ ਜਾਂਦੀ ਹੈ, ਯਾਨੀ ਕਿ ਜਿਹੜੀ ਉਹਦੀ ਡਸਟ ਹੈਗੀ ਉਹਨੂੰ ਉੱਥੇ ਟਿਕਣ ਨਹੀਂ ਦੇਣਾ ਹੈਗਾ। ਜੀ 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 ਜੀ, ਉਹ ਜਿਹੜੀਆਂ ਮਤਲਬ ਮਿੱਟੀ ਦੇ ਨਾਲ ਜਿਹੜੀਆਂ ਹੋਰ ਕੈਮੀਕਲ ਰਿਐਕਸ਼ਨ ਜੋ ਵੀ ਆਉਂਦਾ ਹੈਗਾ ਐਟਮੋਸਫੇਅਰ ਨੇ ਜਿਹੜੇ ਗੰਦੇ ਨਾਲ ਮਤਲਬ ਖਾਸ ਕਰ ਨਾਲ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਹੈਗਾ, ਜਾਂ ਕੋਈ ਇੰਡਸਟਰੀ ਜਿਸ ਤਰ੍ਹਾਂ ਆਪਾਂ ਲੁਧਿਆਣਾ ਦੀ ਵੀ ਗੱਲ ਕਰਦੇ ਹੈਗੇ ਹਾਂ ਜਾਂ ਕੋਈ ਹੋਰ ਸਿਟੀ ਹੈਗਾ ਉੱਥੇ ਵੀ ਇਸ ਤਰ੍ਹਾਂ ਦੀ ਹੈਗੀ ਆ ਗਲਣ ਦੀ ਆਊਟਡੋਰ ਯੂਨਿਟ ਦੀ ਬਹੁਤ ਜ਼ਿਆਦਾ ਆ ਰਹੀ ਹੈਗੀ। ਜੀ ਜੀ, ਉਹਨੂੰ ਥੋੜਾ ਜਿਹਾ ਟਾਈਮਲੀ ਕਰੋ ਕਿਉਂਕਿ 6 ਮਹੀਨੇ ਬਾਅਦ ਜਾਂ ਸਾਲ ਬਾਅਦ ਆਪਾਂ ਸਾਫ਼ ਕਰਦੇ ਹਾਂ ਉਹਨੂੰ, ਕਈ ਲੋਕ ਜੋ ਮਾਰਕੀਟ ਵਿੱਚ ਇਕੋ ਫ੍ਰੈਂਡਲੀ ਅਵੇਲੇਬਲ ਹੈ। ਹੋਰ ਜੀ ਕੋਈ ਗੈਸ ਵਰਤ ਰਹੇ ਨੇ ਕੁਛ ਕੀ ਆ, ਜਿਵੇਂ R134 ਇਹ ਗੈਸ ਹੈਗੀ ਆ, ਇਹ ਵੀ ਕੁਛ ਟਾਈਮ ਬਾਅਦ ਜਿਹੜੀ ਹੈਗੀ ਹੋ ਜਾਏਗੀ, ਠੀਕ ਆ। ਇਸ ਤੋਂ ਬਾਅਦ ਜਿਹੜੀਆਂ ਨਵੀਆਂ ਗੈਸਾਂ ਧੰਨਵਾਦ ਜੀ।